सो अज साडे स्टूडियो दे विच आए ने अमन कौतिश, जिन्हां नूं तुसीं बहुत सारियां फिल्मां दे विच देखिया। जरूरी नहीं भी कि एक सक्सेसफुल एक्टर लई कोई डिग्री या डिप्लोमा जरूरी है। सीखना किन्ना क जरूरी आ इस लाइन दे विच आण नूं, या सिर्फ फिर किस्मत अजमाई जा। बतौर एक्टर मैं कहना उन्हां वी एक कंसैप्ट जै वी ट्रिपल एल वाला कंसैप्ट है ना, लक लुक ते लिंग है ना। सत श्री अकाल जी सारिआं नूं, मैं मनीषा स्वागत करदी हाँ जी अज दे बहुत ही खास प्रोग्राम स्पॉटलाइट दे विच। उम्मीद करदी हाँ सारे जने ठीक ठाक हो। सो अज साडे स्टूडियो दे विच आए ने अमन कौतिश, जिन्हां नूं तुसीं बहुत सारियां फिल्मां दे विच देखिआ, बहुत सारे किरदार निभाउंदे, ज़्यादातर तुसीं उन्हां नूं नैगेटिव किरदार दे विच देखिआ होणा, बट उन्हां दी शुरुआत एक गाने तो हुई सी जिन्हां दे विच उन्हां ने एक्टिंग कीती सी, मॉडलिंग कह सकदे हाँ। सो उन्हां दा सफ़र बड़ा ही वधिया रहा, ये मैनू तो पता है क्योंकि उन्होंने बारे बहुत सुनिया है, उन्होंने एक्टिंग भी देखी है। तो अज साडे स्टूडियो आए ने, उन्होंने बहुत प्यारियां प्यारियां गल्लां करांगे। सो समा ना वेस्ट करदे, आओ जी उन्होंने स्वागत करदे आ। सत श्री अकाल अमन जी। सत श्री अकाल जी, मेरे वालों जस पंजाबी देखने वाले सारे दर्शकों नूं प्यार भरे सत श्री अकाल जी। की हाल ने? बहुत वधिया जी, तुसीं दस्सो। बहुत वधिया जी, किवें दा लंघ रिहा समा? बहुत वधिया जी, ਕਰੋਨਾ ਟਾਈਮ ਔਖਾ ਸੀ, ਹੁਣ ਵਧੀਆ ਲੱਗਾ। ਹੁਣ ਠੀਕ ਆ? ਹਾਂ। ਕੰਮ ਕਾਜ ਐਂਡ ਘਰ ਪਰਿਵਾਰ ਸਾਰੇ ਕਿਦਾਂ? ਸਭ ਵਧੀਆ ਜੀ, ਠੀਕ। ਸਭ ਵਧੀਆ, ਹਾਂਜੀ। ਸੋ ਜਿਵੇਂ ਮੈਂ ਗੱਲ ਕੀਤੀ ਆ ਕਿ ਗਾਣੇ ਤੋਂ ਹੈ ਨਾ ਸ਼ੁਰੂਆਤ ਹੋਈ ਸੀ। ਅੱਛਾ, ਗਾਣੇ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇੱਕ ਗੱਲ ਕਰਨੀ ਆ ਕਿ ਮੈਨੂੰ ਹੁਣੇ ਮੇਰੀ ਇੱਕ ਫਰੈਂਡ ਆ, ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਇਕੱਠੇ ਥੀਏਟਰ ਕਰਦੇ ਹੁੰਦੇ ਸੀਗੇ ਜਿਵੇਂ, ਅਤੇ ਉਹ ਕਹਿੰਦੇ ਕਈ ਲੋਕ ਨਾ ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਹੁੰਦੇ ਆ ਅਮਨ ਜੀ, ਕਿ ਜਿਹੜੇ ਤੁਹਾਨੂੰ ਇੱਦਾਂ ਕਹਿੰਦੇ ਆ, ਸਾਡੇ ਤੋਂ ਵੱਡੇ ਹੁੰਦੇ ਆ, ਵੀ ਤੁਸੀਂ ਨਹੀਂ ਕੁਛ ਕਰ ਪਾਉਣਾ, ਤੁਹਾਡਾ ਨਹੀਂ ਕੁਛ ਵੀ ਬਣਨਾ, ਸਾਡੇ ਟੀਚਰਸ ਕਹਿ ਲਓ, ਸਾਡੇ ਨਾਲ ਦੇ ਦੋਸਤ ਕਹਿ ਲਓ, ਜਾਂ ਜਿੱਦਾਂ ਵੀ ਆ। ਸੋ ਤੁਹਾਨੂੰ ਵੀ ਇੱਕ ਟੀਚਰ ਇੱਦਾਂ ਦੇ ਮਿਲੇ, ਜਦਕਿ ਉਹਨਾਂ ਨੇ ਸਿਖਾਇਆ ਵੀ ਬਹੁਤ ਹੋਣਾ। ਸੋ ਉਹ ਕਿੱਸਾ ਕਿਵੇਂ ਦਾ ਸੀਗਾ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ। ਮਤਲਬ ਮੈਂ ਨਾ ਜੀ 2011 ਦੀ ਗੱਲ ਹੈ, ਮੈਂ ਨਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਥੀਏਟਰ ਡਿਪਾਰਟਮੈਂਟ 'ਚੋਂ ਪਾਸ ਆਊਟ ਆ, ਮੈਂ 13 'ਚ ਪਾਸ ਹੋ ਗਿਆ ਸੀ ਜੀ। ਅਤੇ ਜਦੋਂ ਅਸੀਂ ਥੀਏਟਰ ਕਰਦੇ ਹੁੰਦੇ ਸੀ, ਕਿਉਂਕਿ ਮੈਂ ਬਿਲਕੁਲ ਮਤਲਬ ਫਰੈਸ਼ ਸੀ, ਕਿਉਂਕਿ ਮੈਨੂੰ ਐਕਟਿੰਗ ਬਾਰੇ ਕੁਛ ਨਹੀਂ ਪਤਾ ਸੀ ਜੀ, ਕਿਉਂਕਿ ਐਕਟਿੰਗ ਲਾਈਨ ਦੇ ਵਿੱਚ ਮੈਂ ਆਉਣਾ ਚਾਹੁੰਦਾ ਸੀ, ਪਰ ਮੈਨੂੰ ਕੁਛ ਨਹੀਂ ਸੀ, ABC ਵੀ ਨਹੀਂ ਸੀ ਪਤਾ, ਇੱਕ ਏ ਸੀ ਵੀ ਯਾਰ ਐਕਟਰ ਬਣਨਾ ਹੈ ਨਾ। ਅਤੇ ਹੌਲੀ ਹੌਲੀ ਹੁੰਦੇ ਹੁੰਦੇ ਜੋ ਆਲੇ ਦੁਆਲੇ ਡਿਸਕਸ ਹੋਈ ਹੈ ਨਾ, ਚੀਜ਼ਾਂ ਨਿਕਲੀਆਂ, ਅਤੇ ਬਾਅਦ 'ਚ ਪਤਾ ਲੱਗਿਆ ਕਿ ਯਾਰ ਐਕਟਿੰਗ ਦਾ ਵੀ ਇੱਕ ਕੋਰਸ ਹੁੰਦਾ ਨਾ ਪ੍ਰੋਪਰ, ਵੀ ਤੁਸੀਂ ਇਹ ਚੀਜ਼ਾਂ ਸਿੱਖ ਕੇ ਤੁਸੀਂ ਜ਼ਿਆਦਾ ਵਧੀਆ ਕਰ ਸਕਦੇ ਹੋ। ਜ਼ਰੂਰੀ ਨਹੀਂ ਵੀ ਕਿ ਇੱਕ ਸਕਸੈਸਫੁਲ ਐਕਟਰ ਲਈ ਕੋਈ, ਮੈਂ ਕਹਿੰਦਾ ਵੀ ਕੋਈ ਡਿਗਰੀ ਜਾਂ ਡਿਪਲੋਮਾ ਜ਼ਰੂਰੀ ਹੈ, ਪਰ ਹਾਂ ਇੱਕ ਜੇ ਤੁਹਾਡੇ ਕੋਲ ਕੁਛ ਹੈਗਾ, ਤੁਸੀਂ ਟ੍ਰੇਨਿੰਗ ਲਈਏ ਤਾਂ ਤੁਹਾਡੇ ਲਈ ਚੀਜ਼ਾਂ ਸੌਖੀਆਂ ਹੋ ਜਾਂਦੀਆਂ, ਉਹ ਬਰੀਕੀਆਂ ਜਿਹੜੀਆਂ। ਹਾਂ, ਬਰੀਕੀਆਂ ਜੀ, ਐਕਟਿੰਗ ਦੀਆਂ ਬਰੀਕੀਆਂ। ਅਤੇ ਮੈਂ ਚਲੋ ਡਿਪਾਰਟਮੈਂਟ ਐਡਮਿਸ਼ਨ ਲੈ ਲਈ, ਅਤੇ ਮੈਨੂੰ ਨਹੀਂ ਪਤਾ ਸੀ ਕਿਉਂਕਿ ਮੈਂ ਕੋਈ ਜ਼ਿਆਦਾ ਯੂਥ ਫੈਸਟੀਵਲ ਵੀ ਨਹੀਂ ਕੀਤਾ ਸੀ, ਕਿਉਂਕਿ ਜਿਹੜੇ ਬਾਕੀ ਆਏ ਸੀ ਉਹਨਾਂ ਨੇ ਯੂਥ ਫੈਸਟੀਵਲ ਕੀਤੇ ਹੋਏ ਸੀ, ਪਲੇ ਕੀਤੇ ਹੋਏ ਸੀ, ਅਤੇ ਸਾਡੇ ਲਈ ਮੇਰੇ ਲਈ ਤਾਂ ਸਾਰਾ ਕੁਛ ਨਵਾਂ ਸੀ ਜੀ। ਅਤੇ ਸਾਨੂੰ ਮਤਲਬ ਜ਼ਿਆਦਾ ਉੱਥੇ ਬੜਾ ਮਾਨ ਸਤਿਕਾਰ ਨਹੀਂ ਦਿੱਤਾ ਜਾਂਦਾ ਸੀ ਵੀ ਐਜ਼ ਏ ਐਕਟਰ, ਕਿਉਂਕਿ ਕੋਈ ਵੀ ਪ੍ਰੋਡਕਸ਼ਨ ਹੁੰਦੀ ਸੀ ਪਲੇ ਦੀ, ਅਤੇ ਉਹਦੇ ਵਿੱਚ ਇਹ ਹੁੰਦਾ ਸੀ ਯਾਰ, ਕਿਉਂਕਿ ਅਸੀਂ ਨਵੇਂ ਸੀ, ਸਾਨੂੰ ਕੁਛ ਨਹੀਂ ਪਤਾ ਸੀ, ਜਿਹੜਾ ਹੁਣ ਜ਼ਿਆਦਾ ਬੈਟਰ ਸੀ ਕਿਉਂਕਿ ਵਧੀਆ ਐਕਟਰ ਸੀ, ਬਹੁਤ ਜਿਹਨੇ ਮਤਲਬ ਪਹਿਲਾਂ ਤਾਂ ਆਲਰੇਡੀ ਕਰ ਰਹੇ ਸੀ, ਬਹੁਤ ਥੀਏਟਰ ਕੀਤਾ ਸੀ ਬਹੁਤ ਮੁੰਡਿਆਂ ਨੇ, ਅਤੇ ਉਹਨਾਂ ਨੂੰ ਜ਼ਿਆਦਾ ਉਹ ਕੀਤਾ ਜਾਂਦਾ ਸੀ ਕਿਉਂਕਿ ਯਾਰ ਚਲੋ ਹੁਣ ਜਿਹੜਾ, ਹਾਂ ਕਿਉਂਕਿ ਉਹਨਾਂ ਨੂੰ ਵਧੀਆ ਕਰੈਕਟਰ ਮਿਲਣੇ, ਵੱਡੇ ਕਰੈਕਟਰ ਮਿਲਣੇ ਹੈ ਨਾ, ਚਲੋ ਅਸੀਂ ਨਵੇਂ ਸੀ, ਸਾਨੂੰ ਵੱਡੇ ਕਰੈਕਟਰ ਨਹੀਂ ਦੇ ਸਕਦੇ ਸੀ ਹੈ ਨਾ, ਟੈਕਨੀਕਲ ਚਲੋ ਉਹ ਸਹੀ ਸੀ ਮੇਰੇ ਖਿਆਲ, ਇੱਕ ਬੰਦਾ ਮੰਨ ਵੀ ਲੈਂਦਾ ਠੀਕ ਹੈ, ਉਹ ਟੈਕਨੀਕਲ ਉੱਥੇ ਮੇਰੇ ਖਿਆਲ 'ਚ, ਕਿਉਂਕਿ ਉਸ ਟਾਈਮ ਸਾਨੂੰ ਭਾਵੇਂ ਲੱਗਦਾ ਹੋਵੇ ਵੀ ਯਾਰ ਸਾਡੇ ਨਾਲ ਧੱਕਾ ਜਿਹਾ ਹੋ ਰਿਹਾ, ਪਰ ਉੱਥੇ ਅਸੀਂ ਟੈਕਨੀਕਲ ਮਤਲਬ ਉਹਨਾਂ ਦਾ ਫੈਸਲਾ ਸਹੀ ਸੀ, ਕਿਉਂਕਿ ਯਾਰ ਅਸੀਂ ਨਵੇਂ ਸੀ, ਕਿਉਂਕਿ ਅਸੀਂ ਹੁਣ ਜੇ ਆਪਾਂ ਕਹੀਏ ਵੀ ਇੱਕ ਬੰਦੇ ਦੇ ਸਿਰ 'ਤੇ ਤੁਸੀਂ ਇੱਕ ਫਿਲਮ ਮਤਲਬ ਉਹਨੂੰ ਐਜ਼ ਏ ਹੀਰੋ ਲਿਆ ਕੇ ਫਿਲਮ ਬਣਾ ਲਓ, ਅਤੇ ਉਹ ਫਿਲਮ ਨਹੀਂ ਖੜੀ ਆਪਣੇ ਮੋਢਿਆਂ 'ਤੇ ਚੱਕ ਸਕੂਗਾ, ਹੁਣ 2-2.5 ਘੰਟੇ ਦੀ ਫਿਲਮ ਹੈ, ਅਤੇ ਇੱਦਾਂ ਹੀ ਪਲੇ ਦਾ ਸੀ, ਅਤੇ ਉਸ ਟਾਈਮ ਇਹ ਸੀ ਵੀ ਅਸੀਂ ਛੋਟੇ ਛੋਟੇ ਕਰੈਕਟਰ ਕਰਦੇ ਹੁੰਦੇ ਸੀ ਪਲੇ ਦੇ ਵਿੱਚ, ਵੀ ਚੱਲ ਯਾਰ ਵੀ ਬਾਕੀ ਮੇਨ ਕਰੈਕਟਰ ਤਾਂ ਜੋ ਕਾਸਟ ਹੋ ਗਿਆ ਹੋ ਗਿਆ, ਅਤੇ ਚਲੋ 2 ਕੁ ਡਾਇਲੋਗ ਇੱਧਰੋਂ ਬੋਲ ਕੇ ਇੱਕ ਕਰੈਕਟਰ ਨੇ ਆਉਣਾ, ਚਲੋ ਜੀ ਇਹ ਇਹਨੂੰ ਦੇ ਦਿਉ, ਅਤੇ ਉਦੋਂ ਬਾਅਦ 2 ਸੀਨਾਂ ਬਾਅਦ ਇੱਕ ਕਰੈਕਟਰ ਹੋਰ ਆ ਰਿਹਾ, ਅਤੇ 2 ਉਹਦੇ 2 ਕੁ ਡਾਇਲੋਗ ਨੇ ਉਹ ਇਹਨਾਂ ਨੂੰ ਦੇ ਦਿਉ, ਜਾਂ ਭਾਲਾ ਜਿਹਾ ਫੜ ਕੇ ਖੜ ਜਾਓ ਅਤੇ ਗੈਟਅਪ ਚੇਂਜ ਕਰਕੇ ਆ ਜਾਓ, ਕਿਤੇ ਪੱਗ ਬੰਨ੍ਹ ਕੇ ਆ ਗਏ ਤੁਸੀਂ, ਕਿਤੇ ਪੱਗ ਲਾ ਕੇ ਆ ਗਏ ਹੈ ਨਾ, ਉੱਦਾਂ ਉੱਦਾਂ ਦਾ ਕਰੈਕਟਰ ਸੀ। ਉਦੋਂ ਇਹ ਹੁੰਦਾ ਸੀ ਯਾਰ ਵੀ ਸਾਨੂੰ ਵੀ ਆਪਦੇ ਲੱਗਦਾ ਹੁੰਦਾ ਸੀ ਵੀ ਯਾਰ ਜਿਹੜੇ ਮੇਨ ਕਰੈਕਟਰ ਕਰਦੇ ਨੇ ਨਾ, ਵੀ ਇਹਨਾਂ ਦੀ ਤਾਂ ਮਤਲਬ ਵਾਹਵਾ ਹੀ ਹੈ ਵੀ ਹੈ ਨਾ, ਘੈਂਟ ਆ ਕੰਮ, ਵੀ ਇਹਨਾਂ ਤਾਂ ਬਸ ਡਿਪਾਰਟਮੈਂਟ 'ਚੋਂ ਨਿਕਲਣਗੇ ਅਤੇ ਕੰਮ ਹੋਊਗਾ, ਲਾਈਨ ਲੱਗੀ ਹੋਊਗੀ, ਆਪਾਂ ਨੂੰ ਦੇਖਣਾ ਪਊਗਾ ਹੈ ਨਾ। ਅਤੇ ਉਹ ਚੱਕਰ ਦੇ ਵਿੱਚ ਚਲੋ ਅਸੀਂ ਸਟਰਗਲ ਬਹੁਤ ਕੀਤੀ, ਵੀ ਆਡੀਸ਼ਨ ਬਹੁਤ ਦਿੱਤੇ ਚਲੋ ਜ਼ਿਆਦਾ, ਕਿਉਂਕਿ ਅਸੀਂ ਇੱਕ ਤਾਂ ਸਾਨੂੰ ਚਾਹ ਸੀ ਨਵੇਂ ਸੀ ਬਤੌਰ ਐਕਟਰ ਕੰਮ ਕਰਨ ਦਾ, ਅਤੇ ਉਸ ਟਾਈਮ ਵੀ ਇਹ ਹੁੰਦਾ ਸੀ ਯਾਰ ਵੀ ਤੁਸੀਂ ਕੁਛ ਨਹੀਂ ਕਰ ਸਕਦੇ ਹੈ ਨਾ,
ਤੁਹਾਡੇ ਹੱਥ ਵਸ ਨਹੀਂ ਹੁੰਦਾ ਹੈਗਾ ਸਾਡੇ ਹੱਥ ਵਸ ਕਿਉਂਕਿ ਉਹਦੇ ਵਿੱਚ ਇਹ ਸੀ ਵੀ ਯਾਰ ਤੁਸੀਂ ਕੁਝ ਨਹੀਂ ਕਰ ਸਕਣਾ ਹਨ ਵੀ ਤੁਸੀਂ ਬੜੇ ਮਾੜੇ ਐਕਟਰ ਹੋ ਸਾਨੂੰ ਇਹ ਕਹਿੰਦਾ ਹੁੰਦਾ ਸੀ ਕਿਉਂਕਿ ਚਲੋ ਹੁਣ ਵੀ ਮੈਂ ਆਪਦੇ ਆਪ ਨੂੰ ਇਹ ਨਹੀਂ ਮੰਨਦਾ ਵੀ ਮੈਂ ਬੜਾ ਮਤਲਬ ਬ੍ਰਿਲੀਅੰਟ ਐਕਟਰ ਹਾਂ ਹੈ ਨਾ ਅਤੇ ਪਰ ਠੀਕ ਹੈ ਮੈਂ ਤਾਂ ਇਹ ਕਹੂੰਗਾ ਵੀ ਡਿਪਾਰਟਮੈਂਟ ਦੇ ਜੇ ਜਿੰਨਾ ਵੀ ਹੈਗਾ ਅੱਜ ਜਿੱਦਾਂ ਹੈ ਨਾ ਜਿੰਨਾ ਵੀ ਸਿੱਖਿਆ ਐਜ਼ ਐਕਟਰ ਤਾਂ ਮੈਂ ਡਿਪਾਰਟਮੈਂਟ ਦੇ ਵਿੱਚ ਹੀ ਸਿੱਖਿਆ ਕਿਉਂਕਿ ਮੈਨੂੰ ਪਹਿਲਾਂ ਤਾਂ ਕੁਛ ਆਉਂਦਾ ਨਹੀਂ ਸੀ ਹੈ ਨਾ ਸੋ ਜਿਵੇਂ ਟੀਚਰਸ ਜਿਹੜੇ ਟੀਚਰ ਦੀ ਮੈਂ ਗੱਲ ਕਰਨਾ ਚਾਹੁੰਦੀ ਹਾਂ ਚਲੋ ਠੀਕ ਹੈ ਆਪਾਂ ਨਾਮ ਤਾਂ ਓਬਵੀਅਸਲੀ ਨਹੀਂ ਲੈਣਾ ਅਤੇ ਕਿਉਂ ਬਟ ਨਾ ਹੁੰਦੇ ਆ ਇੱਦਾਂ ਦੇ ਕੁਝ ਲੋਕ ਤੁਹਾਡੀ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਸਿੱਖਣਾ ਸ਼ੁਰੂ ਕਰਦੇ ਹੋ ਨਾ ਤੁਹਾਡੇ ਤੋਂ ਨਹੀਂ ਕੁਛ ਵੀ ਹੋਣਾ ਤੁਸੀਂ ਨਹੀਂ ਅੱਗੇ ਵੱਧ ਸਕਦੇ ਤੁਸੀਂ ਇੱਥੇ ਹੀ ਰਹਿ ਜਾਣਾ ਆ ਪਰ ਉਹ ਬੰਦੇ ਨਾ ਬਹੁਤ ਅੱਗੇ ਨਿਕਲ ਜਾਂਦੇ ਆ ਜਦੋਂ ਤੁਹਾਨੂੰ ਤੁਹਾਡਾ ਪਹਿਲਾ ਗਾਣਾ ਮਿਲਿਆ ਹੋਣਾ ਤੁਸੀਂ ਉਹਨਾਂ ਨੂੰ ਗੱਲ ਕੀਤੀ ਉਹਨਾਂ ਨੂੰ ਕਾਲ ਕੀਤੀ ਫਿਰ ਜਾਂ ਕਿੱਦਾਂ ਗੱਲ ਬਣੀ ਜਾਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਦੀ ਕਾਲ ਆਈ ਕਦੇ ਨਹੀਂ ਕਿਉਂਕਿ ਮੈਂ ਉਦਾਂ ਦਾ ਨਹੀਂ ਕਦੇ ਵੀ ਰੱਖਿਆ ਹੈਗਾ ਵੀ ਆਪਾਂ ਕਾਲ ਕਰਕੇ ਦੱਸੇ ਵੀ ਜੀ ਹਾਂ ਫਿਰ ਦੇਖਿਆ ਉਹ ਚੀਜ਼ ਮੈਂ ਰੱਖੀ ਨਹੀਂ ਹੈਗੀ ਕਦੇ ਅਤੇ ਚਲੋ ਟੀਚਰ ਨੇ ਜਿਹੜੇ ਉਹ ਆਪਣੇ ਟੀਚਰ ਹੀ ਨੇ ਹੈ ਨਾ ਪਹਿਲਾਂ ਵੀ ਰਿਸਪੈਕਟ ਸੀ ਹੁਣ ਵੀ ਰਿਸਪੈਕਟ ਹੈ ਅਤੇ ਮੈਂ ਗਾਣਾ ਮਿਲਿਆ ਅਤੇ ਗਾਣਾ ਕੀਤਾ ਉਦੋਂ ਬਾਅਦ ਮੈਂ ਜ਼ਿਆਦਾਤਰ ਪਾਸ ਆਊਟ ਹੋਣ ਤੋਂ ਬਾਅਦ ਡਿਪਾਰਟਮੈਂਟ ਬਹੁਤ ਘੱਟ ਗਿਆ ਜਦੋਂ ਕੋਈ ਕੰਮ ਹੁੰਦਾ ਜਾਂ ਉੱਦਾਂ ਹੀ ਉਦੋਂ ਜਾਂਦੇ ਹਾਂ ਮਤਲਬ ਅਦਰਵਾਈਜ਼ ਨਹੀਂ ਵੀ ਆਪਾਂ ਡਿਪਾਰਟਮੈਂਟ ਚੱਲ ਗਏ ਅਤੇ ਵਧੀਆ ਸੀ ਜਦੋਂ ਗਾਣਾ ਕੀਤਾ ਅਤੇ ਚਲੋ ਗਾਣੇ ਨਾਲ ਸਾਰਿਆਂ ਨੂੰ ਪਤਾ ਲੱਗ ਗਿਆ ਯਾਰ ਗਾਣਾ ਬਹੁਤ ਵੱਡਾ ਹਿੱਟ ਸੀ ਉਹ ਡੈਫੀਨੇਟਲੀ ਅੱਛਾ ਜਦੋਂ ਅਮਨ ਜੀ ਹੁਣਾਂ ਨੂੰ ਨਾ ਕਾਲ ਆਈ ਅਤੇ ਇਹਨਾਂ ਨੇ ਕਿਹਾ ਹੁਣ ਠੀਕ ਹੈ ਦਿਲਜੀਤ ਵਾਲਾ ਗਾਣਾ ਰਾਈਟ ਸਭ ਤੋਂ ਪਹਿਲਾ ਗਾਣਾ ਸੀ ਕਹਿੰਦੇ ਠੀਕ ਹੈ ਦਿਲਜੀਤ ਨਾਲ ਗਾਣਾ ਕਾਲ ਆਈ ਕਿ ਇੱਦਾਂ ਦਾ ਕੰਮ ਕਰਨਾ ਅਤੇ ਇਹ ਮੈਂ ਇਹਨਾਂ ਦੀ ਇੰਟਰਵਿਊ ਸੁਣੀ ਆ ਤਾਂ ਮੈਨੂੰ ਗੱਲ ਯਾਦ ਆਈ ਕਹਿੰਦੇ ਵੀ ਠੀਕ ਹੈ ਕੋਈ ਹੋਊਗਾ ਜੇ ਤੁਸੀਂ ਸ਼ੂਟ 'ਤੇ ਗਏ ਤੁਹਾਨੂੰ ਪਤਾ ਲੱਗਿਆ ਕਿ ਹਾਂ ਇੱਦਾਂ ਦਾ ਸਕ੍ਰਿਪਟ ਆ ਵੀ ਹਾਂ ਤਾਂ ਮੇਨ ਗੱਲ ਆ ਵੀ ਇਹ ਤਾਂ ਕੰਮ ਵਧੀਆ ਬਣ ਜੂਗਾ ਹੈ ਨਾ ਸੋ ਅਹਿਸਾਸ ਕਿਵੇਂ ਦਾ ਸੀ ਉਹ ਲੱਗਿਆ ਸੀ ਕਿ ਹਾਂ ਮੈਨੂੰ ਉਹ ਵਾਲਾ ਪੁਆਇੰਟ ਉਹ ਵਾਲਾ ਪੁਸ਼ ਜ਼ਿੰਦਗੀ ਦੇ ਵਿੱਚ ਮੈਨੂੰ ਮਿਲ ਗਿਆ ਜਿਹੜਾ ਮੈਂ ਚਾਹੁੰਦਾ ਸੀ ਇੱਕ ਟਾਈਮ 'ਤੇ ਕਿਉਂਕਿ ਉਹ ਨਾ ਜਦੋਂ ਮੇਰੇ ਕੋਲ ਦਿਲਜੀਤ ਬਾਈ ਦੇ ਜਿਹੜੇ ਪਹਿਲੇ ਉਦੋਂ ਪਹਿਲਾਂ ਗਾਣੇ ਰਿਲੀਜ਼ ਹੋਏ ਸੀ ਇੱਕ ਤਾਂ ਪਟਿਆਲਾ ਪੈਗ ਸੀ ਇੱਕ ਦੋ ਗਾਣੇ ਹੋਰ ਸੀ ਹੈ ਨਾ ਜ਼ਿਆਦਾ ਕਰਾਊਡ ਜਿਹੇ ਵਾਲੇ ਗਾਣੇ ਰਿਲੀਜ਼ ਹੋਏ ਸੀ ਬਹੁਤ ਵੱਡੇ ਹਿੱਟ ਹੋਏ ਸੀ ਅਤੇ ਜਦੋਂ ਮੈਨੂੰ ਕਾਲ ਆਈ ਸੀ ਇਹ ਗਾਣੇ ਲਈ ਅਤੇ ਉਸ ਤੋਂ ਪਹਿਲਾਂ ਮੈਂ ਇਹ ਪੰਜਾਬ ਰੈਕਡ ਤੋਂ ਗਾਣਾ ਆਇਆ ਸੀ ਅਤੇ ਉਸ ਤੋਂ ਪਹਿਲਾਂ ਮੈਂ ਪੰਜਾਬ ਰੈਕਡ ਦਾ ਗਾਣਾ ਕੀਤਾ ਸੀ ਹਰਫ ਚੀਮੇ ਦਾ ਵਾਰਦਾਤ ਅਤੇ ਉਹ ਸੇਮ ਪ੍ਰੋਡਿਊਸਰ ਸੀ ਉਹਨਾਂ ਦੇ ਹਰਵਿੰਦਰ ਭਾਅ ਜੀ ਉਹਨੇ ਅਤੇ ਉਹ ਕਰੈਕਟਰ ਵੀ ਹਰ ਉਹ ਗਾਣਾ ਵੀ ਚਲੋ ਠੀਕ ਵਧੀਆ ਰਿਹਾ ਸੀ ਅਤੇ ਉਹਨਾਂ ਨਾਲ ਸਪੋਰਟਿੰਗ ਕਰੈਕਟਰ ਸੀ ਮੇਰਾ ਅਤੇ ਜਦੋਂ ਇਹੀ ਕੰਪਨੀ ਨੇ ਸੇਮ ਦਲਜੀਤ ਭਾਅ ਜੀ ਵਾਲਾ ਗਾਣਾ ਕਰਨਾ ਸੀ ਅਤੇ ਉਹਨਾਂ ਨੇ ਮਤਲਬ ਕਿਹਾ ਵੀ ਚਲੋ ਯਾਰ ਆਪਾਂ ਨੂੰ ਇਹ ਕਰੈਕਟਰ ਚਾਹੀਦੇ ਨੇ ਹੈ ਨਾ ਅਤੇ ਆਪਾਂ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਸਾਨੂੰ ਕਾਲ ਕੀਤੀ ਜੋ ਅਸਿਸਟੈਂਟ ਸੀ ਹਰਮਨ ਅਰਵਿੰਦਰ ਖਹਿਰਾ ਜੀ ਨੇ ਡਾਇਰੈਕਟ ਕੀਤਾ ਸੀ ਉਹਨਾਂ ਦੇ ਅਸਿਸਟੈਂਟ ਸੀ ਹਰਮਨ ਬੁੱਟਰ ਉਹਨਾਂ ਨੇ ਕਾਲ ਕੀਤੀ ਅਤੇ ਜਦੋਂ ਮਤਲਬ ਕਾਲ ਆਈ ਕਹਿੰਦੇ ਵੀ ਗਾਣਾ ਕਰਨਾ ਮੈਂ ਕਿਹਾ ਹਾਂਜੀ ਠੀਕ ਹੈ ਇੱਕ ਤਾਂ ਉਦੋਂ ਨਵਾਂ ਨਵਾਂ ਕੰਮ ਚੱਲਿਆ ਸੀ ਹੈ ਨਾ ਇੱਕ ਦੋ ਗਾਣੇ ਕੀਤੇ ਸੀ ਅਤੇ ਕਹਿੰਦੇ ਵੀ ਗਾਣਾ ਕਰਨਾ ਮੈਂ ਕਿਹਾ ਚਲੋ ਗਾਣਾ ਕਿਹਦਾ ਅਤੇ ਕਹਿੰਦੇ ਦਿਲਜੀਤ ਦਾ ਮੈਂ ਕਿਹਾ ਚਲੋ ਠੀਕ ਹੈ ਅਤੇ ਮੈਨੂੰ ਇਹ ਸੀ ਕਿਉਂਕਿ ਰੀਸੈਂਟਲੀ ਉਦੋਂ ਪਹਿਲਾਂ ਉੱਦਾਂ ਦੇ ਗਾਣੇ ਰਿਲੀਜ਼ ਹੋਏ ਸੀ ਜ਼ਿਆਦਾ ਕਰਾਊਡ ਵਾਲੇ ਹੈ ਨਾ ਅਤੇ ਉਹ ਮੈਂ ਕਿਹਾ ਚਲੋ ਕਿਤੇ ਖੜਨ ਗਾਣੇ ਦੇ ਵਿੱਚ ਕਿਤੇ ਖੜਨਾ ਹੋਊਗਾ ਅਤੇ ਇੱਕ ਦੋ ਕਲੋਜ਼ ਲੱਗ ਜਾਣਗੇ ਅਤੇ ਇੱਦਾਂ ਇੱਦਾਂ ਹੋਏਗਾ ਅਤੇ ਠੀਕ ਹੈ ਅਤੇ ਗਾਣਾ ਉਦੋਂ ਪਹਿਲਾਂ ਗਾਣਾ ਲੀਕ ਹੋ ਗਿਆ ਸੀ ਪਿਟਬੁੱਲ ਦੇ ਨਾਮ 'ਤੇ ਗਾਣਾ ਜੱਟ ਫੈਰ ਕਰਦਾ ਅਤੇ ਗਾਣਾ ਸੁਣਿਆ ਹੋਇਆ ਸੀ ਅਤੇ ਮੈਂ ਕਿਹਾ ਚਲੋ ਠੀਕ ਹੈ ਪਰ ਇਹ ਨਹੀਂ ਪਤਾ ਸੀ ਪਰ ਉਹ ਕਹਿੰਦੇ ਫਿਰ ਤਿੰਨ ਕੁ ਦਿਨ ਦਾ ਕੰਮ ਹੋਊਗਾ ਤੁਹਾਡਾ ਕਿਉਂਕਿ ਅਕਸਰ ਜਿਹੜੇ ਵੱਡੇ ਸ਼ੂਟ ਹੁੰਦੇ ਨੇ ਵੱਡੇ ਹੈ ਨਾ ਅਤੇ ਉਹਦੇ ਵਿੱਚ ਇਹ ਤੁਹਾਡਾ ਕੰਮ ਥੋੜ੍ਹਾ ਜਿਹਾ ਹੋਵੇ ਮਤਲਬ ਦੋ ਤਿੰਨ ਦਿਨ ਲਾ ਹੀ ਦਿੰਦੇ ਆ ਉਹ ਅਤੇ ਮੈਂ ਕਿਹਾ ਚਲੋ ਠੀਕ ਹੈ ਅਤੇ ਜਦੋਂ ਮੈਂ ਗਿਆ ਸੈੱਟ 'ਤੇ ਅਤੇ ਚਲੋ ਵੈਨਡੀ 'ਤੇ ਗਏ ਅਤੇ ਉਹਨਾਂ ਨੇ ਸਾਰਾ ਤਾਮ ਜਾਮ ਸਮਝਾ ਤਾ ਵੀ ਆਹ ਕਰੈਕਟਰ ਹੈ ਅਤੇ ਉਦੋਂ ਬਾਅਦ ਲੱਗਿਆ ਮੈਂ ਯਾਰ ਅੱਛਾ ਵੀ ਤਾਂ ਕਾਫੀ ਵੱਡਾ ਮਤਲਬ ਸੈਕਿੰਡ ਲੇਡੀ ਸੀ ਦਿਲਜੀਤ ਤੋਂ ਬਾਅਦ ਬਿਲਕੁਲ ਜੀ ਨਾਲ ਹੀ ਬਿਲਕੁਲ ਤੁਹਾਡਾ ਸੀ ਹਾਂ ਅਤੇ ਉਹਨਾਂ ਨੇ ਦੱਸਿਆ ਮੈਂ ਖੈਰ ਓਕੇ ਹੈ ਨਾ ਅਤੇ ਆਪਦੇ ਆਪ ਨੂੰ ਇੱਕ ਹੁੰਦਾ ਨਾ ਵੀ ਯਕੀਨ ਜਿਹਾ ਵੀ ਨਹੀਂ ਹੁੰਦਾ ਵੀ ਇੱਦਾਂ ਹੈ ਨਾ ਵੀ ਇੰਨੀ ਛੇਤੀ ਇੱਦਾਂ ਕੁਛ ਹੋ ਜੂਗਾ ਨਹੀਂ ਤਾਂ ਤੁਸੀਂ ਜ਼ੋਰ ਲਾਈ ਜਾਓ ਵੀ ਦਿਲਜੀਤ ਨਾਲ ਗਾਣਾ ਕਰਨਾ ਹੁਣ ਲਾ ਕੇ ਦੇਖ ਲਓ ਹੁਣ ਹਾਂ ਬਿਲਕੁਲ ਅੱਛਾ ਤੁਹਾਨੂੰ ਕੀ ਲੱਗਦਾ ਤੁਹਾਡਾ ਕੀ ਓਪੀਨੀਅਨ ਆ ਕਿ ਜਦੋਂ ਬੰਦਾ ਸਿੱਖ ਕੇ ਥੋੜ੍ਹਾ ਅੱਗੇ ਵੱਧਦਾ ਆ ਕੰਮ ਮਿਲਣਾ ਸ਼ੁਰੂ ਹੋ ਜਾਂਦਾ ਉਸ ਤੋਂ ਬਾਅਦ ਬਹੁਤ ਆਫਰਸ ਆਉਂਦੇ ਨੇ ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਸਾਡੇ ਨਾਲ ਸਾਈਨ ਵੀ ਹੋ ਜਾਓ ਹੈ ਨਾ ਸੋ ਕਿਸੇ ਪ੍ਰੋਡਕਸ਼ਨ ਹਾਊਸ ਦੇ ਨਾਲ ਜੁੜਨਾ ਚੰਗੀ ਗੱਲ ਆ ਜਾਂ ਨਹੀਂ ਬੰਦੇ ਨੂੰ ਆਪਣਾ ਹੀ ਕਰਨਾ ਚਾਹੀਦਾ ਤੁਹਾਡੇ ਮੁਤਾਬਕ ਇੱਥੇ ਹੁਣ ਜਿੱਦਾਂ ਹੁਣ ਆਪਣੀ ਇੰਡਸਟਰੀ ਹੈ ਪੰਜਾਬੀ ਇੰਡਸਟਰੀ ਇਹਦੇ ਵਿੱਚ ਕਈ ਵਾਰ ਹੁੰਦੇ ਜਦੋਂ ਤੁਸੀਂ ਇੱਕ ਪ੍ਰੋਡਕਸ਼ਨ ਹਾਊਸ ਨਾਲ ਕੰਮ ਕਰਦੇ ਹੋ ਅਤੇ ਚਾਹੇ ਤੁਸੀਂ ਵੈਸੇ ਫ੍ਰੀਲਾਂਸਰ ਹੀ ਕਰਦੇ ਹੋ ਤੁਹਾਡੀ ਇੱਕ ਬੌਂਡਿੰਗ ਬਹਿ ਗਈ ਇੱਕ ਪ੍ਰੋਡਕਸ਼ਨ ਹਾਊਸ ਨਾਲ ਤੁਸੀਂ ਉਹਦੇ ਨਾਲ ਕਰ ਲਈਆਂ ਫਿਲਮਾਂ ਅਤੇ ਦੂਜੇ ਪ੍ਰੋਡਕਸ਼ਨ ਹਾਊਸ ਨੂੰ ਇਹ ਲੱਗਣ ਲੱਗ ਜਾਂਦਾ ਵੀ ਯਾਰ ਇਹ ਉਹ ਲੌਬੀ ਦਾ ਬੰਦਾ
क्योंकि तुहानू पता है भी हरेक बंदे दी इक दूजे नाल किते ना किते माड़ी मोटी चीजां हैगियां लगदी ओह लगना नहीं यार इह तां ओह टीम दा बंदा है हाँ नहीं यार इह तां ओह टीम दा बंदा नहीं यार इह तां कई वार तां इदां भी हो जांदा है ते तुसीं चार पंज फिल्मां एक प्रोडक्शन हाउस नाल कर लईआं तुसीं दूजे पासे काम कर रहे हो है ना तुहाडी गल चली वी चल इह करैक्टर आपां इहनां तों करा लैणे आ ते किसे ने इह कह देणा नहीं भाजी ओह तां उहनां नाल करदा है ते है ना ते हाँ पॉलिटिक्स बहुत है क्योंकि फिर उहनां ने इह कह के आपदा बंदा उत्थे ਅਡਜਸਟ ਕਰਨਾ ਹੁੰਦਾ ਹੈ ਜਾਂ ਕਹਿੰਦੇ ਨੇ ਨਹੀਂ ਨਹੀਂ ਗੱਲ ਹੋਈ ਸੀ ਉਹ ਬੀਜੀ ਹੈ ਡੇਟਾ ਨਹੀਂ ਹੈਗੀਆਂ ਜਾਂ ਕਹਿੰਦੇ ਨੇ ਨਹੀਂ ਨਹੀਂ ਜੀ ਬਜਟ ਬਹੁਤ ਮੰਗ ਲਿਆ ਕਈ ਵਾਰ ਇਦਾਂ ਹੁੰਦਾ ਬਾਅਦ ਫਿਲਮਾਂ ਬਣ ਜਾਂਦੀਆਂ ਨੇ ਉਦੋਂ ਬਾਅਦ ਇੱਕ ਦੋ ਵਾਰ ਮੇਰੇ ਨਾਲ ਵੀ ਹੋਇਆ ਫਿਲਮਾਂ ਬਣ ਗਈਆਂ ਰਿਲੀਜ਼ ਵੀ ਹੋ ਗਈਆਂ ਵਧੀਆ ਵੱਡੀਆਂ ਫਿਲਮਾਂ ਤੇ ਉਹ ਕਈ ਵਾਰ ਆਪਾਂ ਪ੍ਰੋਡਿਊਸਰ ਮਿਲਦਾ ਜਾਂ ਕੋਈ ਉਹਨਾਂ ਦੀ ਟੀਮ ਦੇ ਵਿੱਚ ਜਾਂ ਕੋਈ ਅਸਿਸਟੈਂਟ ਮਿਲਦਾ ਕੋਈ ਵੀ ਅੱਲਾ ਕਹਿੰਦੇ ਭਾਜੀ ਆਪਾਂ ਕਰਨਾ ਸੀ ਤੁਸੀਂ ਬੀਜੀ ਸੀ ਮੈਂ ਕਦੋਂ ਬੀਜੀ ਸੀ ਤੇ ਉੱਥੋਂ ਕਈ ਵਾਰ ਇਹ ਚੀਜ਼ਾਂ ਵੀ ਨਿਕਲਦੀਆਂ ਨੇ ਜਾਂ ਭਾਈ ਨਹੀਂ ਅਸੀਂ ਕਰਨਾ ਸੀ ਪਰ ਸਾਡਾ ਬਜਟ ਥੋੜ੍ਹਾ ਜਿਹਾ ਉਹ ਸੀ ਮੈਂ ਕਿਹਾ ਭਰਾਵਾ ਤੁਸੀਂ ਗੱਲ ਹੀ ਨਹੀਂ ਕੀਤੀ ਕਈ ਵਾਰ ਇੱਦਾਂ ਵੀ ਹੁੰਦਾ ਪੋਲਿਟਿਕਸ ਬਹੁਤ ਚੱਲਦੀ ਹੈ ਪੋਲਿਟਿਕਸ ਬਹੁਤ ਕਿ ਆਪਣੇ ਬੰਦਿਆਂ ਨੂੰ ਵਿੱਚ ਇਨਕਲੂਡ ਕਰਨਾ ਮੇਰੇ ਖਿਆਲ ਦੇ ਵਿੱਚ ਸਾਰਿਆਂ ਨੂੰ ਕਰਨਾ ਚਾਹੀਦਾ ਸਾਰੇ ਬੰਦਿਆਂ ਨਾਲ ਐਜ਼ ਏ ਐਕਟਰ ਤਾਂ ਇੱਕ ਨਿਊਟਰਲ ਜਿਹਾ ਰਹਿ ਕੇ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਪੋਲਿਟਿਕਸ ਤੋਂ ਦੂਰ ਰਹਿ ਕੇ ਸਾਰੇ ਬੰਦਿਆਂ ਨਾਲ ਕੰਮ ਕਰਨਾ ਚਾਹੀਦਾ ਕਿਉਂਕਿ ਅਲੱਗ ਹਰੇਕ ਪ੍ਰੋਡਕਸ਼ਨ ਹਾਊਸ ਦਾ ਕੰਮ ਕਰਨ ਦਾ ਤਰੀਕਾ ਅਲੱਗ ਹੈ ਤੁਹਾਨੂੰ ਉੱਥੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਜਾਂ ਅਲੱਗ ਅਲੱਗ ਐਕਟਰਾਂ ਦਾ ਕੰਮ ਕਰਨ ਦਾ ਤਰੀਕਾ ਅਲੱਗ ਹੈ ਉੱਥੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਨਾ ਡੈਫੀਨਿਟਲੀ ਸਭ ਚੀਜ਼ਾਂ ਤੋਂ ਆਈ ਥਿੰਕ ਜ਼ਿੰਦਗੀ ਦਾ ਹਰ ਦੋ ਪਲਾਂ ਤੋਂ ਬਾਅਦ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਅੱਛਾ ਅਮਨ ਜੀ ਇੰਡਸਟਰੀ ਦੇ ਵਿੱਚ ਇੱਦਾਂ ਵੀ ਆ ਜਾਂ ਨੋਰਮਲ ਜ਼ਿੰਦਗੀ ਦੇ ਵਿੱਚ ਗੱਲ ਕਰੀਏ ਜਿਹੜੇ ਐਕਟਰਸ ਹੁੰਦੇ ਨੇ ਨਾ ਜਿਵੇਂ ਗਾਣਿਆਂ ਤੋਂ ਸ਼ੁਰੂ ਕਰ ਲਿਆ ਚਾਹੇ ਕੁੜੀਆਂ ਦੀ ਗੱਲ ਕਰੀਏ ਚਾਹੇ ਮੁੰਡਿਆਂ ਦੀ ਗੱਲ ਕਰੀਏ ਜਦੋਂ ਉਹਨਾਂ ਨੂੰ ਫਿਲਮਾਂ ਆਫਰ ਹੋਣ ਲੱਗ ਜਾਂਦੀਆਂ ਉਹ ਕਿਰਦਾਰ ਕਰਨ ਲੱਗ ਜਾਂਦੇ ਆ ਤਾਂ ਉਹ ਫਿਰ ਗਾਣਿਆਂ ਵੱਲ ਨਹੀਂ ਜਾਂਦੇ ਉਹ ਗਾਣੇ ਨਹੀਂ ਕਰਦੇ ਸੋ ਤੁਹਾਡਾ ਕੀ ਓਪੀਨੀਅਨ ਆ ਤੁਸੀਂ ਗਾਣੇ ਕਰਨਾ ਪਸੰਦ ਕਰਦੇ ਹੋ ਜਾਂ ਨਹੀਂ ਮੈਂ ਗਾਣੇ ਕਰਨਾ ਪਸੰਦ ਕਰਦਾ ਕਿਉਂਕਿ ਮੈਂ ਸਟਾਰਟ ਗਾਣੇ ਤੋਂ ਕੀਤਾ ਗਾਣੇ ਹਾਂਜੀ ਹੈ ਨਾ ਕਿਉਂਕਿ ਜਿਸ ਟਾਈਮ ਮੈਂ ਗਾਣੇ 'ਚ ਮੈਂ ਗਾਣੇ ਵਾਸਤੇ ਮਤਲਬ ਮੈਂ ਕਹਾਂ ਵੀ ਮੈਂ ਮਿਹਨਤ ਨਹੀਂ ਕੀਤੀ ਨਾ ਮੈਂ ਫਿਲਮਾਂ ਵਾਸਤੇ ਮਿਹਨਤ ਕੀਤੀ ਕਿਉਂਕਿ ਮੇਰੀ ਟ੍ਰੇਨਿੰਗ ਐਜ਼ ਏ ਐਕਟਰ ਉਹ ਸੀ ਕਿਉਂਕਿ ਗਾਣੇ ਦੇ ਵਿੱਚ ਇਹ ਸੀ ਯਾਰ ਵੀ ਤੁਹਾਡੇ ਵਰਗੇ ਚਿਹਰਿਆਂ ਦੀ ਗਾਣੇ 'ਚ ਮੇਰੇ ਖਿਆਲ ਦੇ ਵਿੱਚ ਨਹੀਂ ਲੋੜ ਹੈਗੀ ਉਹ ਤਾਂ ਚਲੋ ਇੱਕ ਅਚਾਨਕ ਇੱਕ ਦੌਰ ਆਇਆ ਕਿ ਗਾਣੇ ਦੇ ਵਿੱਚ ਉੱਦਾਂ ਦੇ ਕਰੈਕਟਰ ਨਿਕਲਣੇ ਸ਼ੁਰੂ ਹੋ ਗਏ ਹੈ ਨਾ ਨਹੀਂ ਤਾਂ ਬੜਾ ਮਤਲਬ ਉੱਦਾਂ ਦੇ ਮੁੰਡੇ ਸੀ ਗਾਣੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਅਤੇ ਸਾਡੇ ਲਈ ਤਾਂ ਕੰਮ ਹੀ ਨਹੀਂ ਸੀ ਹੈਗਾ ਉਹ ਤਾਂ ਚਲੋ ਇੱਕ ਦੌਰ ਚੇਂਜ ਹੋਇਆ ਸਾਡੇ ਲਈ ਕੰਮ ਹੋਇਆ ਅਤੇ ਹੁਣ ਐਕਸਪੈਰੀਮੈਂਟ ਬਹੁਤ ਹੋ ਰਿਹਾ ਹੁਣ ਗਾਣੇ ਵੀ ਕਈ ਵਾਰ ਇਹ ਐਡੇ ਬਜਟ ਦੇ ਬਣ ਰਹੇ ਨੇ ਮੇਰੇ ਖਿਆਲ 'ਚ ਗਾਣੇ ਕਰਨੇ ਚਾਹੀਦੇ ਨੇ ਹੈ ਨਾ ਮੈਂ ਪਰ ਮੇਰਾ ਫਿਲਮਾਂ ਦਾ ਸੀ ਕਿਉਂਕਿ ਮੈਂ ਉਦੋਂ ਪਹਿਲਾਂ ਗਾਣਿਆਂ ਤੋਂ ਪਹਿਲਾਂ ਮੈਂ ਫਿਲਮ ਕੀਤੀ ਸੀ ਮਿੱਟੀ ਨਾ ਫਰੋਲ ਜੋਗੀ ਫਿਲਮ ਸੀ ਮੈਂ ਉਹ ਗਾਣੇ ਤੋਂ ਪਹਿਲਾਂ ਕਰ ਲਈ ਸੀ ਬਟ ਗਾਣਾ ਬਾਅਦ ਚੋਂ ਕੀਤਾ ਗਾਣਾ ਪਹਿਲਾਂ ਰਿਲੀਜ਼ ਹੋ ਗਿਆ ਕਿਉਂਕਿ ਗਾਣਾ ਅਵੇਲੇ ਅੱਜ ਕਰਦੇ ਆ ਤਾਂ ਮਹੀਨੇ ਬਾਅਦ ਗਾਣਾ ਰਿਲੀਜ਼ ਹੋ ਜਾਂਦਾ ਫਿਲਮ ਬਾਅਦ ਚੋਂ ਰਿਲੀਜ਼ ਹੋਈ ਸੀ ਕਈ ਵਾਰ ਤਾਂ ਸਾਲ ਸਾਲ ਵੀ ਪਏ ਰਹਿੰਦੇ ਆ ਗਾਣੇ ਹੈ ਨਾ ਮਤਲਬ ਬਹੁਤ ਗਾਣੇ ਇਦਾਂ ਦੇ ਪਏ ਨੇ ਕਿਉਂਕਿ ਬਹੁਤ ਗਾਣੇ ਇਦਾਂ ਦੇ ਕੀਤੇ ਨੇ ਵੀ ਉਹਨਾਂ ਦਾ ਪਤਾ ਨਹੀਂ ਹੈਗਾ ਕਦੋਂ ਆਏ ਨੇ ਜਾਂ ਕਦੋਂ ਆਉਣਗੇ ਕੁਛ ਨਹੀਂ ਪਤਾ ਅੱਛਾ ਕੋਈ ਫਿਲਮ ਤੁਸੀਂ ਇਦਾਂ ਦੀ ਕੀਤੀ ਹੋਵੇ ਜਿਹ 'ਚ ਤੁਹਾਡਾ ਕਰੈਕਟਰ ਰਿਹਾ ਹੋਵੇ ਵੀ ਉਹ ਹਜੇ ਤੱਕ ਨਹੀਂ ਆਈ ਇਦਾਂ ਦੀ ਹੈਗੀ ਕੋਈ ਫਿਲਮ ਹਾਂ ਹੈਗੀ ਪਰ ਮੈਂ ਨਾਂ ਨਹੀਂ ਦੱਸੂਗਾ ਫਿਲਮ ਹੈਗੀ ਉਹਦੇ ਵਿੱਚ ਚਲੋ ਮੈਂ ਲੁੱਕ ਵੀ ਚੇਂਜ ਕੀਤੀ ਹੈ ਨਾ ਤੇ ਕਰੈਕਟਰ ਵੀ ਵਧੀਆ ਉਹਦੇ ਵਿੱਚ ਪਰ ਹਜੇ ਨਹੀਂ ਆਈ ਫਿਲਮ ਸੋ ਕਾਫੀ ਟਾਈਮ ਹੋ ਗਿਆ ਫਿਲਮ ਨੂੰ ਕਾਫੀ ਟਾਈਮ ਹੋ ਗਿਆ 2-3 ਸਾਲ ਹੋ ਗਏ 2-3 ਸਾਲ ਤੇ ਮਤਲਬ ਕਿ ਤੁਸੀਂ ਕਦੇ ਉਹਨਾਂ ਨਾਲ ਗੱਲ ਨਹੀਂ ਕੀਤੀ ਕਾਇਨ ਨੂੰ ਪੁੱਛਿਆ ਨਹੀਂ ਵੀ ਕਦੋਂ ਆਉਣੀ ਹੈ ਕੀ ਹਿਸਾਬ ਕਿਤਾਬ ਨਹੀਂ ਚਲੋ ਆਪਾਂ ਤਾਂ ਕੀ ਹੈ ਹੁਣ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਨੇ 9.5 ਤੋਂ ਵੱਧ ਅਸੀਂ ਤਾਂ ਹਾਲਾਂਕਿ ਪੈਸੇ ਲੈ ਕੇ ਕੰਮ ਕੀਤਾ ਉਹਨਾਂ ਨੇ ਸਾਰਿਆਂ ਨੂੰ ਪੈਸੇ ਦੇ ਕੇ ਕੰਮ ਕੀਤਾ ਉਹਨਾਂ ਨੂੰ ਵੱਧ ਟੈਨਸ਼ਨ ਹੋਏਗੀ ਵੀ ਯਾਰ ਆਪਾਂ ਰਿਲੀਜ਼ ਕਰੀਏ ਸਾਡਾ ਪ੍ਰੋਜੈਕਟ ਬਣਿਆ ਪਿਆ ਮਤਲਬ ਉਦਾਂ ਦੇ ਹਜੇ ਕੋਈ ਹੋਈ ਨਹੀਂ ਗੱਲ ਕਿਉਂਕਿ 1-2 ਵਾਰ ਹੋਈ ਹੈ ਵੀ ਕਹਿੰਦੇ ਨੇ ਕਰਨੀ ਹੈ ਜਾਂ OTT ਕਰਨੀ ਹੈ ਤੇ ਹੁਣ ਬਾਕੀ ਦੇਖੋ ਬਾਕੀ ਦੇਖੋ ਬਿਲਕੁਲ ਸਹੀ ਹੈ ਅੱਛਾ ਜਿਵੇਂ ਤੁਸੀਂ ਸਿੱਖ ਕੇ ਆਏ ਹੋ ਇਸ ਇੰਡਸਟਰੀ ਦੇ ਵਿੱਚ ਇੱਕ ਆਰਟਿਸਟ ਦੇ ਲਈ ਸਿੱਖਣਾ ਬਹੁਤ ਜ਼ਰੂਰੀ ਆ ਐਕਟਿੰਗ ਨੂੰ ਲੈ ਕੇ ਸਪੈਸ਼ਲੀ ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਵੀ ਕੀਤੀ ਪ੍ਰੀਖਿਆ ਨੂੰ ਲੈ ਕੇ ਪਰ ਅੱਜ ਕੱਲ੍ਹ ਬਹੁਤ ਸਾਰੇ ਮੁੰਡੇ ਕੁੜੀਆਂ ਇਦਾਂ ਦੇ ਆ ਰਹੇ ਨੇ ਜਿਹੜੇ ਸਿੱਖਦੇ ਨਹੀਂ ਆ ਬਟ ਉਹਨਾਂ ਨੇ ਕੰਮ ਕਰਨਾ ਆ ਸੋ ਸਿੱਖਣਾ ਕਿੰਨਾ ਕੁ ਜ਼ਰੂਰੀ ਆ ਇਸ ਲਾਈਨ ਦੇ ਵਿੱਚ ਆਉਣ ਨੂੰ ਜਾਂ ਸਿਰਫ ਫਿਰ ਕਿਸਮਤ ਅਜਮਾਈ ਜਾਵੇ ਨਹੀਂ ਮੇਰੇ ਮੈਂ ਤਾਂ ਵੀ ਬਤੌਰ ਐਕਟਰ ਮੈਂ ਕਹਿੰਦਾ ਉਹਨਾਂ ਵੀ ਤੁਹਾਡੇ ਕੋਲ ਹੈ ਨਾ ਇੱਕ ਕਨਸੈਪਟ ਜਿਹਾ ਵੀ ਟ੍ਰਿਪਲ ਐਲ ਵਾਲਾ ਕਨਸੈਪਟ ਹੈ ਹਨਾ ਵੀ ਲੱਕ ਲੁੱਕ ਤੇ ਲਿੰਕ ਹਨਾ ਤਿੰਨ ਚੀਜ਼ਾਂ ਕੰਮ ਕਰਦੀਆਂ ਤੁਹਾਡਾ ਲੱਕ ਵੀ ਹੁੰਦਾ ਕਈ ਵਾਰ ਤੁਹਾਡੀ ਲੁੱਕ ਵੀ ਹੁੰਦੀ ਹੈ ਹਨਾ ਹੁਣ ਕਈ ਵਾਰ ਇਹ ਹੁੰਦਾ ਵੀ ਕਿਸੇ ਕਰੈਕਟਰ ਦੇ ਵਿੱਚ ਮੇਰੀ ਲੁੱਕ ਆਉਂਦੀ ਹੈ ਤੇ ਮੈਨੂੰ ਲਿਆ ਜਾਊਗਾ ਡੈਫੀਨਿਟਲੀ ਉਸ ਬਖੂਬੀ ਤੁਸੀਂ ਪਹਿਲੀ ਗੱਲ ਤਾਂ ਮੇਰੇ ਖਿਆਲ 'ਚ ਐਜ਼ ਏ ਐਕਟਰ ਤਾਂ ਦੇਖਣਾ ਹੈ ਵੀ ਤੁਸੀਂ ਉਹ ਕਰੈਕਟਰ ਲਈ ਸ਼ੂਟ ਕਰਦੇ ਹੋ ਐਕਟਿੰਗ ਤਾਂ ਤੁਸੀਂ ਬਾਅਦ 'ਚੋਂ ਕਰਨੀ ਹੈ ਜਦੋਂ ਤੁਹਾਡਾ ਸ਼ੂਟ ਸਟਾਰਟ ਹੋ ਗਿਆ ਪਹਿਲਾਂ ਤਾਂ ਤੁਸੀਂ ਉਹ ਕਰੈਕਟਰ ਲੱਗ ਰਹੇ ਹੋ ਜਾਂ ਤੁਹਾਨੂੰ ਥੋੜ੍ਹਾ ਮੋਟਾ ਮੇਕਅਪ ਨਾਲ ਇੱਧਰ ਉੱਧਰ ਕਰਕੇ ਤੁਹਾਨੂੰ ਲਾਇਆ ਜਾ ਸਕਦਾ ਉਹ ਤਾਂ ਹੋ ਗਈ ਲੁੱਕ ਦੀ ਗੱਲ ਹੁਣ ਲਿੰਕ ਦੀ ਗੱਲ ਹੈ ਹੁਣ ਜਦੋਂ ਤੁਹਾਨੂੰ ਪਤਾ ਨਹੀਂ ਤੁਸੀਂ ਘਰੇ ਬੈਠੇ ਹੋ ਵੀ ਯਾਰ ਉਹ ਕਾਸਟਿੰਗ ਚੱਲ ਰਹੀ ਹੈ ਉਹਦਾ ਕੋਈ ਆਡੀਸ਼ਨ ਹੋ ਰਿਹਾ ਕਿਸੇ ਵੱਡੀ ਫਿਲਮ ਦਾ ਤੁਹਾਨੂੰ ਕਿਸੇ ਮਿੱਤਰ ਨੇ ਆ ਕੇ ਦੱਸਤਾ ਜਾਂ
ਤੁਸੀਂ ਕਿਸੇ ਵੀ ਕੋਈ ਪੇਜ ਲਾਇਕ ਕੀਤਾ ਹੋਇਆ ਸਪੋਜ਼ ਕਰੋ ਫੇਸਬੁੱਕ ਤੇ ਹਨਾ ਉਹ ਵੀ ਲਿੰਕ ਹੀ ਹੋ ਗਿਆ ਤੁਹਾਡਾ ਕਿਉਂਕਿ ਲਿੰਕ ਤੋਂ ਕੰਮ ਨਿਕਲਦਾ ਹੈ ਕਿਉਂਕਿ ਹਾਲਾਂਕਿ ਤੁਹਾਨੂੰ ਟੈਲੈਂਟ ਨੇ ਤੁਹਾਡੇ ਕੰਮ ਨੇ ਕੰਮ ਦੇਣਾ ਪਰ ਜੇ ਤੁਹਾਨੂੰ ਪਤਾ ਹੀ ਨਹੀਂ ਹੈਗਾ ਵੀ ਉੱਥੇ ਕੀ ਹੋ ਰਿਹਾ ਹੈ ਫਿਰ ਟੈਲੈਂਟ ਵੀ ਕੀ ਕਰ ਲੂਗਾ ਤੁਹਾਨੂੰ ਕੀ ਕਰੋਗੇ ਹਨਾ ਤੇ ਉਹ ਚੀਜ਼ਾਂ ਮੇਰੇ ਖਿਆਲ ਦੇ ਵਿੱਚ ਮੈਟਰ ਕਰਦੀਆਂ ਨੇ ਹਾਂਜੀ ਸੋ ਲੱਕ ਵੀ ਮੈਟਰ ਕਰਦਾ ਹੁਣ ਲੱਕ ਦੇਖ ਲਓ ਕਈ ਫਿਲਮਾਂ ਬਣੀਆਂ ਪਈਆਂ ਨੇ ਤੁਹਾਡੀਆਂ ਰਿਲੀਜ਼ ਨਹੀਂ ਹੁੰਦੀਆਂ ਹਨਾ ਵੱਡੇ ਵੱਡੇ ਬੈਨਰ ਦੀਆਂ ਵੱਡੇ ਵੱਡੇ ਮਤਲਬ ਆਪਾਂ ਕਹਿ ਦਈਏ ਵੀ ਕਈ ਵਾਰ ਬਹੁਤ ਵੱਡੇ ਐਕਟਰਾਂ ਦੀਆਂ ਉਹ ਬੁੱਢੇ ਹੋ ਗਏ ਉਹਨਾਂ ਨਾਲ ਜਦੋਂ ਗੱਲ ਕਰਦੇ ਉਹ ਕਹਿੰਦੇ ਵੀ ਇੰਨੇ ਸਾਲ ਦੀ ਗੱਲ ਹੈ ਮੈਂ ਬੰਬੇ ਦੇ ਵਿੱਚ ਐਜ਼ ਅ ਹੀਰੋ ਫਿਲਮ ਕੀਤੀ ਸੀ ਉਹ ਰਿਲੀਜ਼ ਨਹੀਂ ਹੋਈ ਜੇ ਉਹ ਫਿਲਮ ਕਿਤੇ ਰਿਲੀਜ਼ ਹੋ ਜਾਂਦੀ ਉਸ ਟਾਈਮ ਦੇ ਵਿੱਚ ਤਾਂ ਉਹਨਾਂ ਨੂੰ ਕਿੰਨਾ ਕੰਮ ਮਿਲਣਾ ਸੀ ਕਿੰਨਾ ਕੰਮ ਮਿਲਣਾ ਸੀ ਚਾਹੇ ਉਹ ਅੱਜ ਬਹੁਤ ਕੰਮ ਕਰ ਰਹੇ ਹੋਣ ਪਰ ਉਸ ਟਾਈਮ ਦੀ ਗੱਲ ਹੈ ਕਿਉਂਕਿ ਲੇਟ ਤਾਂ ਹੋਈ ਗਏ ਉਹ ਪ੍ਰੋਜੈਕਟ ਲੇਟ ਹੋਣ ਨਾਲ ਉਹਨਾਂ ਦੀ ਸਕਸੈਸ ਲੇਟ ਹੋ ਗਈ ਪਰ ਹੁੰਦਾ ਉਹੀ ਹੈ ਜੋ ਸਾਰਾ ਕੁਝ ਪਲਾਨ ਹੈ ਪਰਮਾਤਮਾ ਨੇ ਜੋ ਲਿਖਿਆ ਜਿਵੇਂ ਤੁਸੀਂ ਲੱਕ ਦੀ ਗੱਲ ਕੀਤੀ ਆ ਸੋ ਤੁਸੀਂ ਵੀ ਪ੍ਰੋਮੋਸ਼ਨ ਕਹਿ ਰਹੀਆਂ ਆਡੀਸ਼ਨਸ ਬਹੁਤ ਦਿੱਤੇ ਨੇ ਇਸ ਇੰਡਸਟਰੀ ਮੈਂ ਆਡੀਸ਼ਨ ਅੱਜ ਵੀ ਮੈਂ ਆਡੀਸ਼ਨ ਦੇਈ ਜਾਂਦਾ ਮੈਨੂੰ ਕੋਈ ਉਹ ਨਹੀਂ ਹੈਗਾ ਵੀ ਆਪਾਂ ਬਹੁਤ ਕੰਮ ਕਰ ਲਿਆ ਜਾਂ ਕੁਝ ਵੀ ਮਤਲਬ ਐਕਟਿੰਗ ਵਾਲਾ ਤਾਂ ਉਹ ਕੰਮ ਹੈ ਮੈਂ ਕਹਿੰਦਾ ਵੀ ਰੋਜ਼ ਟੋਆ ਪੱਟ ਕੇ ਪਾਣੀ ਪੀਣ ਵਾਲਾ ਕੰਮ ਹੈ ਹਨਾ ਕਿਉਂਕਿ ਇਹਦੇ ਵਿੱਚ ਤੁਸੀਂ ਉਹ ਨਹੀਂ ਹੈਗਾ ਤੁਹਾਡਾ ਜਿਹੜਾ ਸਟਰਗਲ ਹੈ ਉਹਦਾ ਜਿਹੜਾ ਤਰੀਕਾ ਉਹ ਚੇਂਜ ਹੋਈ ਜਾਊਗਾ ਪਹਿਲਾਂ ਤੁਸੀਂ ਆਡੀਸ਼ਨ ਦੇਣ ਬੱਸ 'ਤੇ ਆਉਂਗੇ ਹਨਾ ਫਿਰ ਤੁਸੀਂ ਮੋਟਰਸਾਈਕਲ ਲੈ ਲਿਆ ਜੀ ਫਿਰ ਤੁਸੀਂ ਗੱਡੀ ਲੈ ਲਈ ਫਿਰ ਤੁਸੀਂ ਗੱਡੀ ਚੇਂਜ ਕਰਕੇ ਉਹ ਗੱਡੀ ਲੈ ਲਈ ਤਰੀਕਾ ਚੇਂਜ ਹੋ ਸਕਦਾ ਪਰ ਜਿਹੜਾ ਉਹਦਾ ਸਿਸਟਮ ਹੈ ਉਹ ਤਾਂ ਉਹੀ ਰਹਿਣਾ ਹਨਾ ਤੁਹਾਨੂੰ ਆਡੀਸ਼ਨ ਦੇਣਾ ਕਈ ਹਾਂ ਇਹ ਵੀ ਹੁੰਦੇ ਕਈ ਬਹੁਤ ਵੱਡੇ ਐਕਟਰ ਨੇ ਅਤੇ ਉਹਨਾਂ ਦਾ ਲੁੱਕ ਟੈਸਟ ਹੁੰਦਾ ਹਨਾ ਕਈ ਵਾਰ ਆਡੀਸ਼ਨ ਨਹੀਂ ਲੈਂਦੇ ਕਿਉਂਕਿ ਆਡੀਸ਼ਨ ਤਾਂ ਉਹਨਾਂ ਨੂੰ ਪਤਾ ਹੀ ਵੀ ਚੱਲ ਬਤੌਰ ਐਕਟਰ ਉਹਨੇ ਕਿੰਨਾ ਕੁ ਕਰਨਾ ਉਹ 'ਚ ਕਿੰਨੀ ਕੁ ਕੈਪੇਬਿਲਿਟੀ ਹੈ ਐਜ਼ ਅ ਐਕਟਰ ਅਤੇ ਉਹ ਇਹ ਹੁੰਦਾ ਵੀ ਚੱਲ ਲੁੱਕ ਜਾਂਦੀ ਹੈ ਜਾਂ ਉੱਦਾਂ ਦੇ ਕੋਸਟਿਊਮ ਪਵਾ ਕੇ ਜਾਂ ਉੱਦਾਂ ਦਾ ਹਨਾ ਅਤੇ ਇਹ ਚੀਜ਼ਾਂ ਨੇ ਵੀ ਮੇਰੇ ਖਿਆਲ ਦੇ ਵਿੱਚ ਬਤੌਰ ਐਕਟਰ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਇਹ ਨਹੀਂ ਹੈਗਾ ਵੀ ਯਾਰ ਮੈਂ ਇੰਨਾ ਕੰਮ ਕਰ ਲਿਆ ਵੀ ਮੈਂ ਨਹੀਂ ਹੁਣ ਆਡੀਸ਼ਨ ਦਿੰਦਾ ਵੀ ਮੇਰੀ ਬੇਇੱਜ਼ਤੀ ਹੈ ਮੈਂ ਅੱਜ ਵੀ ਆਡੀਸ਼ਨ ਦੇ ਦੇਣਾ ਜੇ ਮੈਨੂੰ ਕੋਈ ਜੈਨੂਅਨ ਲੱਗਦਾ ਨਹੀਂ ਠੀਕ ਆ ਆਡੀਸ਼ਨ ਦੇਣ 'ਚ ਕੋਈ ਉਹ ਨਹੀਂ ਹੈਗਾ ਦੁਰਾਹਾ ਨਹੀਂ ਇੱਕ ਚੀਜ਼ ਹੋਰ ਜਿਵੇਂ ਤੁਸੀਂ ਕਿਹਾ ਕਿ ਬੱਸ ਦੇ ਵਿੱਚ ਆਉਣਾ ਰਾਈਟ ਉਸ ਤੋਂ ਬਾਅਦ ਫਿਰ ਅੱਗੇ ਅੱਗੇ ਜਿਵੇਂ ਬਾਈਕ ਜਾਂ ਕਾਰ ਦੀ ਗੱਲ ਹੈ ਨਾ ਜਦੋਂ ਥੋੜੇ ਜਿਹੇ ਪਿੱਛੇ ਗੱਲ ਕਰੀਏ ਤੁਸੀਂ ਜਦੋਂ ਆਉਂਦੇ ਸੀ ਸ਼ਾਇਦ ਉਦੋਂ ਤੁਸੀਂ ਬੱਸ 'ਚ ਆਉਂਦੇ ਹੋਵੋਗੇ ਓਬਵੀਅਸਲੀ ਮਤਲਬ ਕਿ ਚੰਡੀਗੜ੍ਹ ਉਤਰਨਾ ਠੀਕ ਹੈ ਜੀ ਉੱਥੇ ਜਿੱਥੇ ਆਡੀਸ਼ਨ ਉਹ ਦੇਣੇ ਆ ਪਰ ਜੇ ਅੱਜ ਦੀ ਗੱਲ ਕਰਾਂ ਤੇ ਅੱਜ ਕੱਲ ਦੇ ਜਵਾਕੀ ਕਰਦੇ ਅਗਰ ਆਡੀਸ਼ਨ ਦੇਣ ਜਾਣਾ ਨਾ ਆਪਣੇ ਦੋਸਤ ਵਗੈਰਾ ਦੀ ਯਾਰ ਗੱਡੀ ਚਾਹੀਦੀ ਆ ਗੱਡੀ ਤੋਂ ਬਗੈਰ ਨਹੀਂ ਤੁਰਨਾ ਸੋ ਇਹ ਹੀ ਉਹਨਾਂ ਦੇ ਵਿੱਚ ਆ ਗਈ ਹੁਣ ਉਹ ਬੱਸ 'ਚ ਨਹੀਂ ਆਉਂਦੇ ਆਡੀਸ਼ਨ ਦੇਣ ਇਹ ਉਹਨਾਂ ਦੇ ਮਨਾਂ ਦੇ ਵਿੱਚ ਆ ਚੁੱਕੀ ਆ ਚੀਜ਼ ਮੈਂ ਮੇਰੇ ਖਿਆਲ ਦੇ ਵਿੱਚ ਜਦੋਂ ਮੇਰਾ ਗਾਣਾ ਰਿਲੀਜ਼ ਹੋਇਆ ਸੀ 2015 ਦੇ ਵਿੱਚ ਮੈਂ ਉਹ ਗਾਣਾ ਮਤਲਬ ਬਹੁਤ ਵੱਡਾ ਹਿੱਟ ਸੀ ਤੇ ਸਾਰਿਆਂ ਨੇ ਮਤਲਬ ਪਤਾ ਲੱਗ ਗਿਆ ਸੀ ਯਾਰ ਕੋਈ ਵੀ ਇਦਾਂ ਦੀ ਲੁੱਕ ਵਾਲਾ ਕੋਈ ਬੰਦਾ ਆਇਆ ਕਿਉਂਕਿ ਪਹਿਲਾਂ ਉਹ ਹੁੰਦਾ ਸੀ ਕਲੀਨ ਸ਼ੇਪ ਹੁੰਦਾ ਸੀ ਜਾਂ ਉਦਾਂ ਦੇ ਹਨਾ ਕਰੈਕਟਰ ਕਿਉਂਕਿ ਮੈਂ ਸੀ ਗਾਣੇ ਦੇ ਵਿੱਚ ਵੀ ਬੀਅਰਡ ਰੱਖ ਕੇ ਆਇਆ ਹਨਾ ਤੇ ਉਹ ਜ਼ਿਆਦਾ ਟ੍ਰੈਂਡ ਸੈਟ ਕੀਤਾ ਐਕਚੁਅਲੀ ਕਹਿ ਸਕਦੇ ਆਪਾਂ ਤੁਸੀਂ ਉਹ ਜ਼ਿਆਦਾ ਅਟਰੈਕਟ ਕੀਤਾ ਲੋਕਾਂ ਨੂੰ ਯਾਰ ਅੱਛਾ ਇਦਾਂ ਵੀ ਹੋ ਸਕਦਾ ਕਿੰਜ ਹੋਇਆ ਨਹੀਂ ਪਹਿਲਾਂ ਹੁੰਦਾ ਵੀ 40 ਸਾਲ ਦੀ ਉਮਰ ਤੋਂ ਬਾਅਦ ਬੰਦਾ ਦਾੜੀ ਰੱਖਣੀ ਸ਼ੁਰੂ ਕਰਦਾ ਹਨਾ ਅੱਜ ਕੱਲ ਤਾਂ ਹਾਂ ਮੈਂ ਮਤਲਬ ਗਾਣਾ ਰਿਲੀਜ਼ ਹੋਣ ਤੋਂ ਬਾਅਦ ਵੀ ਮੈਂ ਕਹਾਂ ਵੀ ਮੈਂ 4-5 ਮਹੀਨੇ ਬੱਸ ਦੇ ਵਿੱਚ ਸਫ਼ਰ ਕੀਤਾ ਮੂੰਹ ਮੈਂ ਬੰਨ ਕੇ ਤੇ ਫਿਰ ਇੱਕ ਵਾਰ ਹੋਇਆ ਮੇਰੇ ਯਾਦ ਹੈ ਮੈਂ ਨਾ ਮੂੰਹ ਬੰਨਿਆ ਜਿਵੇਂ ਸੰਗਰੂਰ ਤੋਂ ਆ ਰਿਹਾ ਸੀ ਬੱਸ PRTC ਦੀ ਬੱਸ ਸੀ ਤੇ ਆਪਣਾ ਪਟਿਆਲੇ ਕਾਲੀ ਮਾਤਾ ਦੇ ਮੰਦਿਰ ਕੋਲ ਨਾ ਇੱਕ ਮੇਰੇ ਇੱਧਰ ਖੜਾ ਸੀ ਬੰਦਾ ਤੇ ਉਹ ਉੱਪਰ ਫੜੀ ਖੜਾ ਨਹੀਂ ਮੈਂ ਬੈਠਾ ਸੀ ਐਂ ਮੇਰੇ ਰੁਮਾਲ ਬੰਨੀ ਹੋਈ ਸੀ ਤੇ ਉਹ ਦੇਖ ਰਿਹਾ ਸੀ ਇੱਦਾਂ ਇੱਦਾਂ ਕਰਕੇ ਤੇ ਕਾਲੀ ਮਾਤਾ ਦੇ ਮੰਦਿਰ ਕੋਲ ਉਹਨੇ ਮੈਨੂੰ ਬੁਲਾ ਹੀ ਲਿਆ ਭਾਜੀ ਕਹਿੰਦਾ ਰੁਮਾਲ ਲਾਹਿਓ ਮੈਂ ਦੇਖਿਆ ਤੇ ਉਹਨੇ ਰੁਮਾਲ ਕਹਿੰਦਾ ਭਾਜੀ ਤੁਸੀਂ ਉਹੀ ਹੋ ਮੈਂ ਕਿਹਾ ਹਾਂ ਫਿਰ ਮੈਂ ਕਿਹਾ ਯਾਰ ਗੱਡੀ ਗੁੱਡੀ ਲੈਂਦੇ ਹਾਂ ਹੁਣ ਤਾਂ ਮੈਂ ਕਿਹਾ ਪਾਣੀ ਉੱਤਣ ਦੀ ਹੋ ਗਿਆ ਹੁਣ ਤਾਂ ਕਿਉਂਕਿ ਚਲੋ ਲੋਕ ਪਹਿਚਾਣ ਲੈਂਦੇ ਆ ਨਾ ਤੇ ਮੈਨੂੰ ਅਲੱਗ ਅਲੱਗ ਸਟੇਜਾਂ 'ਤੇ ਉਹ ਚੀਜ਼ਾਂ ਜ਼ਰੂਰੀ ਵੀ ਨੇ ਜਦੋਂ ਅਸੀਂ ਕਰੈਕਟਰ ਦੀ ਤਿਆਰੀ ਕਰਨੀ ਹੁੰਦੀ ਹੈ ਨਾ ਕਈ ਲੋਕ ਤਾਂ ਆਪਣੇ ਨੂੰ ਆਪਣੇ ਆਪ ਨੂੰ ਕਮਰੇ ਦੇ ਵਿੱਚ ਕੈਦ ਕਰ ਲੈਂਦੇ ਆ ਵੀ ਅਸੀਂ ਉਸ ਕਰੈਕਟਰ ਦੇ ਵਿੱਚ ਇੰਨਾ ਕੁ ਜ਼ਿਆਦਾ ਕੁਝ ਜਾਣਾ ਨਾ ਕਿ ਸਾਨੂੰ ਦੁਨੀਆਦਾਰੀ ਦਾ ਪਤਾ ਹੀ ਨਹੀਂ ਆ ਤੇ ਕਈ ਲੋਕ ਪੜ੍ਹ ਲਿਆ ਤੇ ਕੰਮ ਹੋ ਗਿਆ ਉਹਨਾਂ ਨੂੰ ਇੰਨਾ ਜ਼ਿਆਦਾ ਕਰਨ ਦੀ ਲੋੜ ਨਹੀਂ ਸੋ ਇਹ ਐਕਸਪੀਰੀਅੰਸ 'ਤੇ ਡਿਪੈਂਡ ਕਰਦਾ ਜਾਂ ਫਿਰ ਨਹੀਂ ਇਹ ਬੇਸਿਕਲੀ ਇਹ ਦੋਨੇ ਚੀਜ਼ਾਂ ਅਲੱਗ ਅਲੱਗ ਨੇ ਇੱਕ ਤਾਂ ਹੁਣ ਅਗਲਾ ਕਹਿੰਦਾ ਯਾਰ ਮੈਂ ਕਰੈਕਟਰ ਦੀ ਤਿਆਰੀ ਕੀਤੀ ਮੈਂ ਜੀ 20 ਦਿਨ ਆਇਆ ਨਹੀਂ ਹੈਗਾ ਜਾਂ ਮੈਂ ਕਿਤੇ ਨਿਕਲ ਗਿਆ ਉਹ ਲੋਕਾਂ 'ਚ ਰਹਿਣ ਚੱਲ ਗਿਆ ਹੈ ਨਾ ਅਤੇ ਜਾਂ ਮੈਂ ਇੱਦਾਂ ਕੀਤਾ ਇੱਦਾਂ ਅਲੱਗ ਅਲੱਗ ਟ੍ਰੀਟਮੈਂਟ ਹੈ ਇੱਕ ਹੁੰਦਾ ਵੀ ਤੁਸੀਂ ਟੈਕਨੀਕਲ ਡਾਇਰੈਕਟਰ ਨਾਲ ਬੈਠੇ ਕਰੈਕਟਰ ਸਮਝਿਆ ਪੂਰੀ ਸਟੋਰੀ ਸਮਝੀ ਆਪਣਾ ਕਰੈਕਟਰ ਸਮਝਿਆ ਉਹ ਕਰੈਕਟਰ ਦੇ ਵਿੱਚ ਮਤਲਬ ਸਟੋਰੀ ਦੇ ਵਿੱਚ ਇਹ ਕਰੈਕਟਰ ਹੈਗਾ ਕੀ ਹੈ ਕੌਣ ਹੈ ਕਿੱਥੋਂ ਆਇਆ ਕਿੰਨਾ ਕੁ ਪੜ੍ਹਿਆ ਲਿਖਿਆ ਹੈ ਹਨਾ ਫੈਮਿਲੀ ਬੈਕਗਰਾਊਂਡ ਕੀ ਹੈ ਇੱਥੋਂ ਤੱਕ ਕਿ ਬਹੁਤ ਚੀਜ਼ਾਂ ਨੇ ਕਿ ਵੈਜ ਹੈ ਨੋਨ ਵੈਜ ਹੈ ਹਨਾ ਉੱਦਾਂ ਅਲੱਗ ਅਲੱਗ ਮੇਰੇ ਖਿਆਲ ਦੇ ਵਿੱਚ ਕਰੈਕਟਰ ਨੂੰ ਕਰਨ ਦੇ
अलग अलग पार्ट ने, डिपेंड करता है वो करैक्टर किदां दा। ये एक्टर दे मतलब कि एक्टिंग दे विच हेल्प कर दिया ये चीज़ा? हाँ कर दिया, क्योंकि कुछ करैक्टर की डिमांड होंगी है भी यार तुसी उस तरी उस पासे जाके ही तुसी अपने करैक्टर की तैयारी कर सकते हो ना। कुछ करैक्टर ने भी तुसी मैंटली तौर पर है ना वो एक ऑबजर्व किया हो, बेसिकली एक्टिंग दी चीज़ा ने ऑबजर्व किया, बहुत चीज़ा ऑबजर्व करते हैं, मन के चलो सब्जी वाला कोई जा रहा है ना अपने महल्ले दे विच, वो एक होर तरीके नाल जां अपना कह दिए भी उहदा स्टाइल वखरा सब्जी बेचण दा, उहदा वखरा तरीके नाल वो बोलण दा तरीका है ना, ते जां कोई बस वाला कनैक्टर ला लो जां ड्राइवर ला लो है ना, वो सारे करैक्टर ने एक अलग अलग है ना। तुसीं कई बार ये हुंदा भी तुसीं कोई थोनू करैक्टर ਤੁਹਾਡੇ ਦਿਮਾਗ 'ਤੇ ਛਾਪ ਛੱਡ ਜਾਂਦਾ, ਤੁਹਾਡਾ ਉਹ ਸੇਵ ਹੋ ਗਿਆ ਅਤੇ ਤੁਹਾਨੂੰ ਕਿਤੇ ਕਿਤੇ ਨਾ ਕਿਤੇ ਕੁਝ ਉੱਦਾਂ ਦਾ ਮਿਲਿਆ ਯਾਰ ਵੀ ਉੱਦਾਂ ਦਾ ਕਰੈਕਟਰ ਹੈ ਨਾ, ਫਿਰ ਤੁਸੀਂ ਉਹ ਕਲਿੱਕ ਕੀਤਾ ਅਤੇ ਆਪਾਂ ਕਿਹਾ ਵੀ ਯਾਰ ਇਹਦੇ ਨਾਲ ਮਿਲਦਾ ਜੁਲਦਾ ਜੇ ਆਪਾਂ ਇੱਦਾਂ ਜੇ ਬਣਾ ਲੈਂਦੇ ਹਾਂ ਇਹਨੂੰ ਵੀ ਇੱਦਾਂ ਦਾ ਤੁਰਦਾ ਜਾ ਹੈ ਨਾ, ਇੱਦਾਂ ਤੁਰੂਗਾ ਇੱਦਾਂ, ਮੇਰੇ ਖਿਆਲ ਜੇ ਆਪਾਂ ਮੇਕਅਪ ਅਤੇ ਕੋਸਟਿਊਮ ਜ਼ਿਆਦਾ ਦਿਖਾਉਣ ਦੇ ਵਿੱਚ ਮਦਦ ਕਰਦਾ ਕਰੈਕਟਰ ਨੂੰ। ਬਾਕੀ ਤੁਹਾਡਾ ਜਿਹੜਾ ਇਹ ਆ ਗਿਆ ਐਕਸਟੀਰੀਅਰ, ਜਿਹੜੇ ਇੰਟੀਰੀਅਰ ਚੀਜ਼ਾਂ ਨੇ ਉਹ ਤੁਹਾਡੀ ਆਪਦੀ ਇੱਕ ਉਹ ਹੈ ਵੀ ਤੁਸੀਂ ਉਹ ਕਰੈਕਟਰ ਕਿੱਦਾਂ ਸੋਚਿਆ, ਕਿੱਦਾਂ ਬੋਲੂਗਾ, ਕਿੱਦਾਂ ਤੁਰੂਗਾ, ਕਿੱਦਾਂ ਗੱਲ ਕਰੂਗਾ, ਕਿੰਨਾ ਕੁ ਗੁੱਸੇ ਵਾਲਾ ਜਾਂ ਕਿੰਨਾ ਕੁ ਉਹਦਾ ਸੁਭਾਅ ਠੰਡਾ, ਉਹ ਤੁਹਾਡੀਆਂ ਇੰਟਰਨਲ ਚੀਜ਼ਾਂ ਹੋ ਗਈਆਂ ਬਤੌਰ ਐਕਟਰ ਹੈ ਨਾ। ਐਕਸਟਰਨਲ ਚੀਜ਼ਾਂ ਇਹਨੇ ਮੇਕਅਪ ਹੋ ਗਿਆ, ਕੋਸਟਿਊਮ ਹੋ ਗਿਆ ਨਾ। ਅਮਨ ਹੁਣੀ ਆਪਣਾ ਕਰੈਕਟਰ ਇਸੇ ਤਰੀਕੇ ਨਾਲ ਅਗਰ ਕੋਈ ਫੋਲੋ ਕਰਨਾ ਤੇ ਇਹ ਚੀਜ਼ਾਂ ਦੇਖਦੇ ਨੇ? ਹਾਂਜੀ, ਕਿਉਂਕਿ ਹਾਲੇ ਤੱਕ ਮੈਂ ਉਦਾਂ ਦਾ ਕੋਈ ਕਰੈਕਟਰ ਕੀਤਾ ਨਹੀਂ ਨਾ ਮੈਨੂੰ ਹਾਲੇ ਉਦਾਂ ਤੱਕ। ਮੈਂ ਫੋਟੋ ਦੇਖੀ, ਤੁਸੀਂ ਮਾਲਾ ਜੇ ਪਾਈ ਹੋਈ ਸੀ, ਉਹ ਮੈਂ ਦੇਖੀ ਸੀ ਤੁਸੀਂ ਕੋਈ ਕਰੈਕਟਰ ਕੀਤਾ, ਇੱਕ ਫੋਟੋ ਦੇਖ ਰਹੀ ਸੀ ਮੈਂ ਤੁਹਾਡੀ ਇੰਸਟਾਗ੍ਰਾਮ ਤੇ, ਉਹ ਜਿਹੜਾ ਉਹ ਹੱਥ ਜੋੜੀ ਖੜਾ ਸੀ, ਹੱਥ ਜੋੜੇ ਮਾਲਾ ਜੀ ਪਾਈ ਹੋਈ ਆ, ਮੈਨੂੰ ਕਿ ਧੋਤੀ ਕਾਈਂਡ ਆਫ ਉਦਾਂ ਮੈਂ ਦੇਖ ਰਹੀ ਸੀ, ਉਹ ਸ਼ਾਇਦ ਕੋਈ ਕਰੈਕਟਰ ਹੋਏਗਾ ਪਤਾ ਨਹੀਂ। ਉਹ ਅਸਲ ਵਿੱਚ ਕਈ ਗਾਣਿਆਂ ਦੇ ਵਿੱਚ ਉਦਾਂ ਕਰੈਕਟਰ ਹੁੰਦੇ ਨੇ, ਹੁਣ ਗਾਣਿਆਂ ਦੇ ਵਿੱਚ ਇੰਨਾ ਕੁਛ ਕਰਨ ਨੂੰ ਹੁੰਦਾ ਨਹੀਂ, ਗਾਣਿਆਂ ਦੇ ਵਿੱਚ ਤੁਹਾਡੀਆਂ ਉਹ ਤਿੰਨ ਚਾਰ ਲੁੱਕ ਨੇ, ਤਿੰਨ ਚਾਰ ਤੁਹਾਡੇ ਰਿਐਕਸ਼ਨ ਨੇ, ਉਹ ਫਿਕਸ ਜੇ ਰਹਿੰਦੇ ਨੇ, ਤੁਸੀਂ ਇੱਧਰੋਂ ਆਏ ਤੇ ਸ਼ਾਰਟ ਬਣ ਗਏ, ਉੱਧਰੋਂ ਆਏ ਤੁਹਾਡਾ ਸ਼ਾਰਟ ਬਣ ਗਿਆ ਨਾ ਗਾਣੇ ਦੇ ਵਿੱਚ, ਕਿਉਂਕਿ ਢਾਈ ਤਿੰਨ ਮਿੰਟ ਦਾ ਗਾਣਾ ਹੁੰਦਾ, ਉਹਦੇ ਵਿੱਚ ਤੁਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਇੱਕ ਹੁੰਦਾ ਫਿਲਮ ਦੀ ਕਰੈਕਟਰ ਦੇ ਵਿੱਚ, ਉਹ ਤੁਹਾਡਾ ਇੱਕ ਪ੍ਰੋਪਰ, ਹੁਣ ਤੁਹਾਨੂੰ ਪਤਾ ਵੀ 90 ਸੀਨ ਨੇ ਜਾਂ 60 ਸੀਨ ਨੇ ਹੈ ਨਾ, ਕਿੰਨੇ ਸੀਨ ਨੇ ਫਿਲਮ, ਪੂਰੀ ਫਿਲਮ ਦੇ ਵਿੱਚ ਤੁਹਾਡੇ ਕਿੰਨੇ ਸੀਨ ਨੇ, ਤੁਸੀਂ ਕਿੱਥੇ ਆਉਣੇ ਹੋ, ਉਦੋਂ ਪਹਿਲਾਂ ਤੁਸੀਂ ਕੀ ਕੀਤਾ, ਉਦੋਂ ਬਾਅਦ ਤੁਸੀਂ ਕੀ ਕਰਨਾ, ਕਿੱਥੇ ਕਿਤੋਂ, ਇੱਕ ਗ੍ਰਾਫ ਜਿਹਾ ਬਣਦਾ, ਫਿਰ ਉਹਦੇ ਵਿੱਚ ਚੀਜ਼ਾਂ ਤੁਹਾਨੂੰ ਕਰਨੀਆਂ ਆਪਦੇ ਆਪ 'ਤੇ ਕਰੈਕਟਰ 'ਤੇ ਕੰਮ ਕਰਨ ਦਾ, ਉਹ ਇੱਕ ਤੁਹਾਨੂੰ ਵੱਖਰਾ ਸਵਾਦ ਆਉਂਦਾ ਹੈ ਨਾ। ਜਦੋਂ ਸਟਾਰਟਿੰਗ ਦਾ ਦੌਰ, ਬਿਲਕੁਲ ਸਹੀ ਕਿਹਾ ਤੁਸੀਂ, ਜਦੋਂ ਸਟਾਰਟਿੰਗ ਦਾ ਦੌਰ ਹੁੰਦਾ ਨਾ, ਹਰ ਐਕਟਰ ਦੇਖਦਾ ਕਿ ਮੈਨੂੰ ਨਾ ਕੰਮ ਮਿਲ ਜਾਵੇ, ਚਾਹੇ ਮੈਨੂੰ ਛੋਟਾ ਜਿਹਾ ਕਰੈਕਟਰ ਕਿਉਂ ਨਾ ਮਿਲ ਜਾਵੇ, ਜਿਵੇਂ ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਕਿ ਚਾਹੇ ਮੈਨੂੰ ਭੀੜ 'ਚ ਖੜਨਾ ਪੈ ਜਾਵੇ, ਹੈ ਨਾ, ਪਰ ਹੌਲੀ ਹੌਲੀ ਉਹ ਚੀਜ਼ਾਂ ਚੇਂਜ ਹੋ ਜਾਂਦੀਆਂ, ਅਸੀਂ ਸਕ੍ਰਿਪਟ ਨੂੰ ਵੱਧ ਤਵੱਜੋ ਦਿੰਦੇ ਹਾਂ। ਸੋ ਤੁਹਾਡੇ ਲਈ ਵੀ ਇਹ ਚੀਜ਼ਾਂ ਮੈਟਰ ਕਰਦੀਆਂ, ਹੁਣ ਸਕ੍ਰਿਪਟ ਮੈਟਰ ਕਰਦੀ ਹੈ ਜ਼ਿਆਦਾ? ਬਿਲਕੁਲ, ਜਾਂ ਪੈਸੇ ਵੀ ਨਹੀਂ? ਨਹੀਂ, ਮੇਰੇ ਖਿਆਲ ਦੇ ਵਿੱਚ ਚੀਜ਼ਾਂ ਦੋ ਨੇ, ਐਵੇਂ ਮੈਂ ਝੂਠ ਕਹਾਂ ਵੀ ਮੈਂ ਤਾਂ ਜੀ ਕਹਾਣੀ ਮੈਨੂੰ ਵਧੀਆ ਇਦਾਂ ਕਰੈਕਟਰ ਇਦਾਂ, ਕੋਈ ਵੀ ਐਕਟਰ ਹੈ ਉਹ ਕਈ ਕੰਮ ਪੈਸੇ ਵਾਸਤੇ ਵੀ ਕੀਤੇ ਹੁੰਦੇ ਆ, ਕਈ ਮਤਲਬ ਆਪਦੀ ਕੈਪੇਬਿਲਿਟੀ ਦਿਖਾਉਣ ਲਈ ਕੀਤੀ, ਉਹ ਦੋਨੇ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਹਰੇਕ ਐਕਟਰ ਦੇ ਵਿੱਚ। ਹੁਣ ਕਿਉਂਕਿ ਬੜੇ ਬੜੇ ਸਟਾਰਾਂ ਦੀਆਂ ਕਈ ਫਿਲਮਾਂ ਫਲੋਪ ਹੁੰਦੀਆਂ ਨੇ, ਸਕ੍ਰਿਪਟਾਂ ਮਾੜੀਆਂ ਹੁੰਦੀਆਂ ਨੇ, ਪਤਾ ਤਾਂ ਉਹਨੂੰ, ਉਹਨਾਂ ਨੂੰ ਵੀ ਹੁੰਦਾ ਵੀ ਉਹ ਸਕ੍ਰਿਪਟਾਂ ਮਾੜੀਆਂ ਨੇ ਨਹੀਂ ਚੱਲਣੀ, ਪਰ ਉੱਥੇ ਉਹਨਾਂ ਨੂੰ ਪੈਸਾ ਇੰਨਾ ਮਿਲਦਾ ਅਗਲਾ ਕਹਿੰਦੇ ਯਾਰ ਠੀਕ ਹੈ। ਮੈਂ ਤੁਹਾਨੂੰ ਇੱਕ ਗੱਲ ਬਿਲਕੁਲ ਸਹੀ, ਮੈਂ ਇੱਕ ਗੱਲ ਦੱਸਦੀ ਹਾਂ, ਹਾਲ ਹੀ ਦੇ ਵਿੱਚ ਨਾ ਮੈਂ ਇੱਕ ਕੋਈ ਸ਼ੋਅ ਦੇਖ ਰਹੀ ਸੀ, ਐਵੇਂ ਜਿਵੇਂ ਬਾਲੀਵੁੱਡ ਦਾ ਹੀ ਸੀਗਾ ਇੱਕ ਐਕਟਰਸ ਆ, ਅਤੇ ਜਿਹੜੇ ਪੈਪਰ ਜੀ ਖੜੇ ਹੁੰਦੇ ਮੀਡੀਆ ਵਾਲੇ, ਉਹ ਕਹਿੰਦੇ ਕਿ ਆਪਣੇ ਤਾਂ ਬੜੀ ਅੱਛੀ ਨੇਲ ਐਕਸਟੈਂਸ਼ਨ ਕਰਾ ਰੱਖੇ, ਆਪਨੇ ਤਾਂ ਇਹ ਕਰਾ ਰੱਖਾ ਹੈ ਨਾ, ਉਹ ਕਹਿੰਦੀ ਇਹ ਸਭ ਪੈਸਿਆਂ ਨਾਲ ਆਉਂਦਾ ਆ, ਐਕਟਿੰਗ ਮੈਂ ਕਰ ਲੈਂਦੀ ਹਾਂ ਠੀਕ ਹੈ, ਪਰ ਜਦ ਤੱਕ ਤੁਹਾਡੇ ਕੋਲ ਪੈਸਾ ਨਹੀਂ ਹੈ ਨਾ ਤੁਸੀਂ ਇਹ ਚੀਜ਼ਾਂ ਕਰ ਨਹੀਂ ਸਕਦੇ। ਸੋ ਪੈਸਾ ਵੀ ਬਹੁਤ ਜ਼ਰੂਰੀ ਆ, ਫਿਰ ਉਸ ਤੋਂ ਬਾਅਦ ਉਹ ਤੋਂ ਕਿਸੇ ਨੇ ਕੁਐਸਚਨ ਪੁੱਛਿਆ ਕਿ ਪੈਸਾ ਜ਼ਰੂਰੀ ਆ ਜਾਂ ਕਿੱਦਾਂ ਐਕਟਿੰਗ ਜ਼ਰੂਰੀ ਆ, ਉਹ ਕਹਿੰਦੀ ਦੋਨੋਂ ਚੀਜ਼ਾਂ ਜ਼ਰੂਰੀ ਆ ਜਿਵੇਂ ਤੁਸੀਂ ਕਿਹਾ, ਹੈ ਨਾ। ਅਗਰ ਅੱਗੇ ਵਧਣਾ ਆ, ਚੀਜ਼ਾਂ ਦਿਖਾਉਣੀਆਂ, ਲਾਈਕ ਲੁੱਕ ਬਹੁਤ ਮੈਟਰ ਕਰਦੀ ਆ, ਕਿਉਂਕਿ ਅੱਜ ਕੱਲ੍ਹ ਇਹ ਹੈ ਵੀ ਜੋ ਤੁਸੀਂ ਜੋ ਦਿਖਤਾ ਹੈ ਉਹ ਵਿਕਤਾ ਹੈ। ਹੁਣ ਜੇ ਤੁਸੀਂ ਵਧੀਆ ਬਣੇ ਨਾ, ਅਗਲਾ ਕਹਿੰਦੇ ਯਾਰ ਅੱਛਾ ਠੀਕ ਹੈ। ਹੁਣ ਜੇ ਤੁਸੀਂ ਕਹੋਗੇ ਯਾਰ ਮੈਂ ਹੁਣ ਤੁਹਾਡੇ ਕੋਲ ਇੰਟਰਵਿਊ 'ਤੇ ਆਉਂਦਾ, ਇੱਥੋਂ ਬੱਸ 'ਤੇ ਲਮਕਦਾ ਟ੍ਰਿਬਿਊਨ ਚੌਂਕ ਉੱਤਰਦਾ, ਉਦੋਂ ਆਉਂਦਾ ਹੈ ਨਾ, ਕਿਹੜਾ ਕੌਣ ਐਕਟਰ ਹੈ ਨਾ, ਕਿੱਦਾਂ ਉਹ ਕਰਦੀਆਂ ਨੇ, ਜ਼ਰੂਰੀ ਆ। ਜੇ ਮੈਂ ਤੁਹਾਡੀ ਜਗ੍ਹਾ ਹੋਵਾਂ ਤਾਂ ਉਹ ਮੇਰੇ ਲਈ ਵੀ ਮੈਟਰ ਕਰਨਗੀਆਂ ਚੀਜ਼ਾਂ ਹੈ ਨਾ। ਇੱਕ ਬੰਦਾ ਆਉਂਦਾ, ਮਤਲਬ ਅੱਜ ਕੱਲ੍ਹ ਜੋ ਦੇਖਦਾ ਹੈ, ਮਤਲਬ ਉਸ ਤਰੀਕੇ ਨਾਲ, ਹੁਣ ਤੁਸੀਂ ਹੁਣ ਇੱਕ ਕੋਈ ਵੀ ਨਾਮ ਲੈ ਲਓ ਹੈ ਨਾ, ਕੋਈ ਵੀ ਐਕਸ ਵਾਈ ਜੈਡ ਕੋਈ ਵੀ ਨਾਮ ਲੈ ਲਓ ਹੈ ਨਾ, ਇੱਕ ਉਹ ਨਾਮ ਦਾ ਬੰਦਾ ਸੇਮ ਮੰਨ ਕੇ ਚੱਲੋ ਚਪੜਾਸੀ ਹੈ, ਤੁਸੀਂ ਕਹੋਗੇ ਲਓ ਜੀ ਮੰਨ ਕੇ ਚੱਲੋ ਨਿਰਮਲ ਸਿੰਘ ਲਾ ਲਓ, ਹਾਂ ਨਿਰਮਲ ਸਿੰਘ ਜੀ ਚਪੜਾਸੀ ਹੈ, ਤੁਸੀਂ ਉਹਨੂੰ ਉਸ ਤਰੀਕੇ ਨਾਲ ਟ੍ਰੀਟ ਕਰੋਗੇ ਵੀ ਅੱਛਾ ਅੱਛਾ ਠੀਕ ਹੈ ਹੈ ਨਾ। ਹੁਣ ਤੁਸੀਂ ਕਹੋਗੇ ਵੀ ਨਿਰਮਲ ਸਿੰਘ ਜੀ ਐਮ ਐਲ ਏ ਦਾ ਵੀ ਹੈ, ਓਕੇ ਓਕੇ ਭਾਅ ਜੀ ਓਕੇ, ਤੁਸੀਂ ਉਸ ਤਰੀਕੇ ਨਾਲ ਹੈ ਨਾ। ਮੇਰੇ ਖਿਆਲ ਦੇ ਵਿੱਚ ਤੁਹਾਡੇ ਕੰਮ ਹੈ ਜਿਹੜਾ ਨਾਮ ਨੂੰ ਕੋਈ ਨਹੀਂ ਹੋਏਗਾ, ਜਿਹੜਾ ਤੁਹਾਡਾ ਕੰਮ ਹੈ ਤੁਹਾਡੀ ਆਪਦੀ ਆਈਡੈਂਟੀ ਕੀ ਹੈ, ਪਹਿਚਾਣ ਹੈ ਨਾ, ਉਹ ਮੈਟਰ ਕਰਦੀ ਹੈ, ਕਿਉਂਕਿ ਉੱਥੋਂ ਮੰਨ ਕੇ ਚੱਲੋ ਵੀ ਇਹ ਹੁੰਦਾ ਵੀ ਸਾਹਮਣੇ ਵਾਲੇ ਬੰਦੇ ਨੇ ਤੁਹਾਨੂੰ ਕਿੰਨੀ ਕੁ ਰਿਸਪੈਕਟ ਦੇਣੀ ਹੈ, ਕਿੰਨਾ ਕਿੰਨੀ ਕੁ ਤੁਹਾਨੂੰ ਸਪੇਸ ਦੇਣੀ ਹੈ।
ਔਰਤਾਂ ਨੂੰ ਲੱਗਦਾ ਕਿ ਕਿਸੇ ਨੂੰ ਜੱਜ ਕਰਨਾ ਚਾਹੀਦਾ ਸਾਨੂੰ ਜਾਂ ਇਹ ਇਹ ਜ਼ਿੰਦਗੀ 'ਚ ਨਹੀਂ ਹੋਣਾ ਚਾਹੀਦਾ ਸਾਨੂੰ? ਕੋਈ ਬੰਦਾ ਕੋਈ ਵੀ ਕੰਮ ਕਰਦਾ ਹੋਵੇ, ਜਿਵੇਂ ਮਰਜ਼ੀ ਬੋਲਦਾ ਹੋਵੇ, ਜਿਵੇਂ ਮਰਜ਼ੀ ਕੱਪੜੇ ਪਹਿਨਦਾ ਹੋਵੇ, ਕਿਸੇ ਵੀ ਚੀਜ਼ ਨੂੰ ਲੈ ਕੇ, ਸਿਰਫ ਇੱਕ ਚੀਜ਼ ਨੂੰ ਨਹੀਂ ਲੈ ਕੇ ਜੱਜ ਕਰਨਾ ਚਾਹੀਦਾ ਸਾਨੂੰ ਜਾਂ ਨਹੀਂ? ਮੇਰੇ ਖਿਆਲ 'ਚ ਕਿਉਂਕਿ ਆਪਾਂ ਨੂੰ ਨਹੀਂ ਹੱਕ ਹੈਗਾ ਕਿਸੇ ਨੂੰ ਜੱਜ ਕਰਨ ਦਾ, ਕਿਉਂਕਿ ਅਗਲੇ ਦੀ ਲਾਈਫ ਹੈ। ਹਾਂ, ਤੁਹਾਨੂੰ ਫਿਰ ਉਹ ਹੈ ਕਿਉਂਕਿ ਉਹਦੇ ਕੁਛ ਵੀ ਕਰਨ 'ਤੇ ਤੁਹਾਡੇ ਕਰੈਕਟਰ 'ਤੇ ਕੀ ਪ੍ਰਭਾਵ ਪੈ ਰਿਹਾ, ਉਹਦਾ ਉਹਦਾ ਕਰੈਕਟਰ ਦਾ ਤੁਹਾਡੇ ਕਰੈਕਟਰ 'ਤੇ ਕੀ ਪ੍ਰਭਾਵ ਪੈ ਰਿਹਾ, ਹੈ ਨਾ? ਫਿਰ ਤੁਹਾਨੂੰ ਜੱਜ ਕਰਨਾ ਚਾਹੀਦਾ ਮੇਰੇ ਖਿਆਲ 'ਚ। ਫਿਰ ਜੱਜ ਨਹੀਂ ਤਾਂ ਬਹੁਤ ਕੁਛ ਕਰਨਾ ਚਾਹੀਦਾ, ਹੈ ਨਾ? ਕਿਉਂਕਿ ਅਦਰਵਾਈਜ਼ ਜੇ ਆਪਾਂ ਵੈਸੇ ਹਰੇਕ ਬੰਦੇ ਨੂੰ ਜੱਜ ਕਰੀ ਚੱਲੀਏ ਤਾਂ ਵੀ ਉਹ ਜਾਂਦਾ ਪਿਆ, ਉਹ ਕਿੱਦਾਂ ਦੇ ਕੱਪੜੇ ਪਾਏ, ਕੁਝ ਮਰਜ਼ੀ ਰਹੇ, ਕੋਈ ਕਿੱਦਾਂ ਦੇ ਮਰਜ਼ੀ ਕੱਪੜੇ ਪਾਵੇ, ਕੋਈ ਕਿਵੇਂ ਜਾਵੇ, ਕਿੱਦਾਂ ਮਰਜ਼ੀ ਉਹਦੀ ਲਾਈਫ ਸਟਾਈਲ ਹੈ, ਹੈ ਨਾ? ਉਹ ਇੱਕ ਆਪਦੀ ਉਹਦੀ ਆਪਦੀ ਦੁਨੀਆ, ਆਪਣੀ ਆਪਦੀ ਦੁਨੀਆ, ਹੈ ਨਾ? ਤੇ ਮੇਰੇ ਖਿਆਲ 'ਚ ਨਹੀਂ, ਕਿਉਂਕਿ ਆਪਾਂ ਕਿਸੇ ਨੂੰ ਕਿੰਨਾ ਕੁ ਪੁੱਛ ਕੇ ਆਪਾਂ ਉਹ ਕਰਦੇ ਹੋਵਾਂਗੇ, ਸ਼ਾਇਦ ਲੋਕ ਆਪਾਂ ਨੂੰ ਵੀ ਜੱਜ ਕਰਦੇ ਹੋਣਗੇ। ਨਹੀਂ ਸੁਣਦੇ ਅਸੀਂ, ਕਿਸੇ ਦੀ ਨਹੀਂ ਸੁਣਦੇ। ਜੇ ਹੁਣ ਆਪਾਂ ਕਹਿ ਦਈਏ ਵੀ ਯਾਰ ਵੀ ਲੋਕ ਕੀ ਕਹਿਣਗੇ, ਮੇਰੇ ਖਿਆਲ ਦੇ ਵਿੱਚ ਇਹ ਹੁੰਦਾ ਵੀ ਕੋਈ ਵੀ ਕੰਮ ਕਰਨ ਤੋਂ ਆਪਾਂ ਪਹਿਲਾਂ ਹਰੇਕ ਬੰਦਾ ਸੋਚਦਾ ਵੀ ਯਾਰ ਲੋਕ ਕੀ ਕਹਿਣਗੇ, ਪਰ ਉੱਥੇ ਆਪਾਂ ਨੂੰ ਇਹ ਸੋਚਣਾ ਚਾਹੀਦਾ ਯਾਰ ਵੀ ਆਪਾਂ ਕਿਸੇ ਨੂੰ ਕਿਹਾ ਜਾਂ ਆਪਾਂ ਤੋਂ ਪੁੱਛ ਕੇ ਕੋਈ ਕੰਮ ਕਰਦੇ ਵੀ ਬਾਈ ਮੈਂ ਇੱਦਾਂ ਦੇ ਕੱਪੜੇ ਪਾ ਲਾਂ, ਫਿਰ ਆਪਾਂ ਵੀ ਲੋਕਾਂ 'ਚ ਹੀ ਆਉਂਦੇ ਹਾਂ, ਕਿਉਂਕਿ ਉਹ ਬੰਦੇ ਵਾਸਤੇ ਵੀ ਇਹ ਹੋਊਗਾ, ਥਿਊਰੀ ਤਾਂ ਸੇਮ ਹੈ ਵੀ ਲੋਕ ਕੀ ਕਹਿਣਗੇ, ਆਪਾਂ ਵੀ ਲੋਕਾਂ 'ਚ ਆਉਂਦੇ ਹਾਂ, ਕਿਉਂਕਿ ਉਹਨੇ ਆਪਾਂ ਨੂੰ ਪੁੱਛ ਕੇ ਕੀਤਾ, ਫਿਰ ਆਪਾਂ ਕਿਉਂ ਕਿਸ ਤੋਂ ਪੁੱਛ ਕੇ ਕਰੀਏ। ਸਾਡੇ ਘਰ ਦੇ ਨਾ ਅਕਸਰ ਕਹਿ ਦਿੰਦੇ ਨੇ ਸੀ ਨਹੀਂ ਨਹੀਂ ਇਦਾਂ ਨਹੀਂ ਕਰਨਾ, ਲੋਕੀ ਕੀ ਕਹਿਣਗੇ, ਹੈ ਨਾ? ਲੋਕ ਪਤਾ ਨਹੀਂ ਕੌਣ ਨੇ ਉਹ, ਕੌਣ ਨੇ ਲੋਕ, ਇਹ ਚੀਜ਼ਾਂ ਬਹੁਤ ਹੰਡਾਈਆਂ ਵੀ ਹੋਣੀਆਂ ਤੁਸੀਂ, ਹੈ ਨਾ? ਤੁਹਾਡੀ ਤੁਹਾਡੇ ਫੋਨ ਦੀ ਲਿਸਟ ਦੇ ਵਿੱਚ ਇਦਾਂ ਦੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਬਲੌਕ ਕਰਕੇ ਰੱਖਿਆ ਹੋਇਆ ਕਿਸੇ ਟਾਈਮ 'ਤੇ, ਤੁਹਾਡੇ ਜਿਗਰੀ ਹੁੰਦੇ ਸੀਗੇ? ਹੋ ਸਕਦਾ, ਹੋ ਸਕਦਾ। ਮੈਂ ਬਲੌਕ ਨਹੀਂ ਕੀਤਾ, ਮਤਲਬ ਸਪੇਸ ਬਣਾਈ ਹੋਈ ਹੈ ਬਹੁਤ ਲੋਕਾਂ ਨੇ। ਇਹ ਜ਼ਰੂਰੀ ਹੈ? ਬਿਲਕੁਲ। ਉਹ ਬਾਦਰ ਕਰਦੇ ਨੇ ਤੁਹਾਨੂੰ ਜਾਂ ਤੁਹਾਡੇ ਕੰਮ ਨੂੰ? ਨਹੀਂ, ਮੇਰੇ ਖਿਆਲ ਦੇ ਵਿੱਚ ਜ਼ਰੂਰੀ ਹੈ, ਕਿਉਂਕਿ ਕਈ ਵਾਰ ਤੁਸੀਂ ਡਿਸਟਰਬ ਹੋ ਜਾਂਦੇ ਹੋ, ਕਈ ਵਾਰ ਤੁਸੀਂ ਨਾ ਬਹੁਤ ਲੋਕਾਂ ਤੋਂ ਉਮੀਦਾਂ ਲਾਉਂਦੇ ਹੋ, ਤੁਸੀਂ ਬਹੁਤ ਤਰੀਕੇ ਨਾਲ ਜੁੜੇ ਹੁੰਦੇ ਹੋ ਬੰਦੇ ਨਾਲ, ਕਿਉਂਕਿ ਜਦੋਂ ਤੁਹਾਨੂੰ ਉਹ ਮਤਲਬ ਪੋਲੀਟਿਕਸ ਹੁੰਦੀ ਹੈ, ਫਿਰ ਤੁਹਾਨੂੰ ਆਉਂਦਾ ਵੀ ਯਾਰ ਦਫਾ ਕਰੋ। ਮੈਂ ਮਤਲਬ ਬਹੁਤ ਲੋਕਾਂ ਤੋਂ ਸਪੇਸ ਬਣਾਈ ਹੋਈ ਇਸ ਟਾਈਮ। ਮੈਂ ਕਈ ਵਾਰ ਇੱਕ ਪਿੱਛੇ ਜੇ 6-7 ਮਹੀਨੇ ਦੀ ਗੱਲ, ਮੈਂ ਘੱਟੋ ਘੱਟ 250-300 ਮੋਬਾਈਲ ਨੰਬਰ ਆਪਣੇ ਫੋਨ ਤੋਂ ਡਿਲੀਟ ਕੀਤਾ ਸੀ। ਕਿਉਂ? ਐਸੇ ਮੈਂ ਕਿਹਾ ਯਾਰ ਕੀ ਕਰਨਾ, ਜਦੋਂ ਕੋਈ ਮੈਂ ਕਿਹਾ ਜਦੋਂ ਕਿਸੇ ਨੇ ਕੰਮ ਦੇਣਾ ਹੋਇਆ ਜਾਂ ਜਿੱਦਾਂ ਵੀ ਹੋਇਆ, ਅਗਲੇ ਨੇ ਆਪ ਹੀ ਲੱਭ ਲੈਣਾ, ਹੈ ਨਾ? ਹਾਂ, ਜਿਹੜੇ ਲੋਕਾਂ ਨਾਲ ਤੁਸੀਂ ਵੈਸੇ ਜੁੜੇ ਹੋ ਕੰਮ ਤੋਂ ਬਿਨਾਂ, ਹੈ ਨਾ, ਕਈ ਲੋਕਾਂ ਨਾਲ ਤੁਸੀਂ ਕੰਮ ਵਾਲਿਆਂ ਨਾਲ ਵੀ, ਇੰਡਸਟਰੀ ਦੇ ਲੋਕਾਂ ਨਾਲ ਕੰਮ ਤੋਂ ਬਿਨਾਂ ਵੀ ਜੁੜੇ ਹੁੰਦੇ ਹੋ, ਤੁਹਾਡੇ ਦੋਸਤ ਫਰੈਂਡ ਸਰਕਲ ਹੁੰਦਾ ਜਾਂ ਉੱਦਾਂ ਹੁੰਦਾ, ਹੈ ਨਾ, ਜਿਹਨਾਂ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ ਜਾਂ ਅਗਲਾ ਤੁਹਾਨੂੰ ਫੋਨ ਕਰ ਰਿਹਾ, ਹੈ ਨਾ? ਇੱਕ ਹੁੰਦਾ ਵੀ ਕੰਮ ਲਈ ਤੁਸੀਂ ਉਹ, ਹੈ ਨਾ, ਵੀ ਉਹ ਫਿਰ ਕਾਹਦੇ ਵਾਸਤੇ, ਅਗਲੇ ਨੇ ਆਪ ਹੀ ਤੁਹਾਨੂੰ ਲੱਭ ਹੀ ਲੈਣਾ। ਸਰਕਲ ਹੈਗਾ ਇੰਡਸਟਰੀ ਦੇ ਵਿੱਚ ਵਧੀਆ, ਮਤਲਬ ਸਰਕਲ ਠੀਕ ਹੈ, ਮਤਲਬ ਜ਼ਿਆਦਾ ਸਰਕਲ ਨਹੀਂ ਹੈਗਾ ਮੇਰਾ, ਬਹੁਤ ਜ਼ਿਆਦਾ ਨਹੀਂ ਹੈਗਾ। ਕਈ ਵਾਰ ਮੈਂ ਸੋਚਦਾ ਹੁੰਦਾ ਵੀ ਮੇਰਾ ਜ਼ਿਆਦਾ ਸਰਕਲ ਨਹੀਂ ਹੈਗਾ, ਹੈ ਨਾ, ਵੀ ਬੰਦਾ ਕਈ ਵਾਰ ਫ੍ਰੀ ਟਾਈਮ 'ਚ ਹੁੰਦਾ ਨਾ, ਵੀ ਬੰਦਾ ਸੋਚਦਾ ਵੀ ਚੱਲ ਯਾਰ ਬਹਿਣੇ ਆ, ਹੈ ਨਾ, ਇੱਦਾਂ ਨਹੀਂ, ਇੱਦਾਂ ਓਡਾ ਸਰਕਲ ਨਹੀਂ ਹੈਗਾ, ਪਰ ਜਿੰਨਾ ਕੁ ਹੈਗਾ ਵਧੀਆ। ਮੈਂ ਇੱਕ ਇੰਟਰਵਿਊ ਦੇ ਵਿੱਚ ਸੁਣਿਆ ਸੀਗਾ, ਉਹ ਐਕਟਰ ਕਹਿੰਦਾ ਸੀ, ਐਕਟਰ ਅਤੇ ਸਿੰਗਰ, ਉਹ ਕਹਿ ਰਹੇ ਸੀਗੇ ਵੀ ਮੈਂ ਨਾ ਬਹੁਤ ਸੋਚਦਾ ਹੁੰਦਾ ਸੀ ਕਿ ਮੈਂ ਨਾ ਮੇਰੇ 'ਚ ਇਹ ਕਮੀ ਆ ਕਿ ਮੈਂ ਸੋਸ਼ਲ ਨਹੀਂ ਹੋ ਪਾਉਂਦਾ, ਲੋਕਾਂ ਨਾਲ ਗੱਲ ਨਹੀਂ ਕਰ ਪਾਉਂਦਾ, ਪਰ ਕਹਿੰਦੇ ਅੱਜ ਮੈਨੂੰ ਪਤਾ ਕੀ ਲੱਗਦਾ ਪਿਆ ਕਿ ਮੇਰੇ 'ਚ ਬਹੁਤ ਅੱਛੀ ਕੁਆਲਿਟੀ ਆ, ਅਗਰ ਮੈਂ ਉਹਨਾਂ ਦੇ ਵਿੱਚ ਨਹੀਂ ਬਹਿ ਸਕਦਾ, ਸੋਸ਼ਲ ਨਹੀਂ ਹੋ ਪਾਉਂਦਾ। ਸੋ ਇਹ ਅੱਛੀ ਕੁਆਲਿਟੀ ਅਗਰ ਸਾਡੇ ਨਹੀਂ ਵੀ ਨੇ ਦੋਸਤ ਬਣਦੇ, ਠੀਕ ਹੈ, ਕਿਉਂਕਿ ਸਾਨੂੰ ਸਾਡੇ ਹਾਂ ਦੇ ਸਾਡੀ ਵਾਈਬ ਮੈਚ ਕਰਨ ਵਾਲੇ ਮਿਲਦੇ ਹੀ ਨਹੀਂ, ਬਿਲਕੁਲ। ਸੋ ਉਹਦੇ ਨਾਲੋਂ ਚੰਗਾ ਹੈ ਕਿ ਤੁਸੀਂ ਉੱਦਾਂ ਰਹਿ ਲਓ। ਕਈ ਵਾਰ ਇਹਨਾਂ ਤੁਹਾਨੂੰ ਆਪਦਾ ਆਪਦਾ ਮਾਰ ਕੇ ਜੇ ਮਿਲਣਾ ਪੈਂਦਾ, ਕਈ ਲੋਕਾਂ ਨੂੰ ਤੁਹਾਨੂੰ ਆਪਦਾ ਮਾਰ ਕੇ ਜੇ ਬੈਠਣਾ ਪੈਂਦਾ, ਹੈ ਨਾ, ਕਿਉਂਕਿ ਹੋਰ ਦੇਸ਼ਾਂ ਦੀਆਂ ਗੱਲਾਂ ਕਰ ਰਹੇ ਹੋ, ਤੁਸੀਂ ਕਿਤੇ ਹੋਰ ਘੁੰਮ ਰਹੇ ਹੋ, ਉਹ ਤੁਹਾਨੂੰ ਹੋਰ ਪਿੱਛੇ ਲੈ ਜਾਂਦੇ ਨੇ, ਹੈ ਨਾ, ਉਹ ਡਿਸਟਰਬ ਹੋ ਜਾਂਦਾ, ਫਿਰ ਉਹ ਤੁਸੀਂ ਉਦਾਂ ਦਾ ਹੋ ਜਾਂਦਾ ਮਾਹੌਲ ਦਾ ਇੱਕ ਦਿਨ ਵਾਸਤੇ। ਹਾਂਜੀ, ਅੱਛਾ, ਤੁਸੀਂ ਬੰਬੇ ਜਾਣ ਦਾ ਕਿਉਂ ਸੋਚਿਆ ਸੀਗਾ? ਇਸੇ ਰੀਜ਼ਨ ਕਰਕੇ ਵੀ ਮੈਂ ਵੀ ਉੱਥੇ ਰਹੂੰਗਾ, ਬਹੁਤ ਵਧੀਆ ਸੈਟਲਮੈਂਟ ਹੋਏਗੀ, ਇਸੇ ਰੀਜ਼ਨ ਕਰਕੇ? ਹਾਂ, ਮੈਂ ਜਦੋਂ ਇੱਥੋਂ, ਮੇਰਾ ਵਧੀਆ ਕੰਮ ਚੱਲ ਰਿਹਾ ਸੀ 뮤직 ਵੀਡੀਓ ਦਾ, ਤੇ ਮੈਂ ਉਦੋਂ ਹੋ ਗਿਆ ਸੀ, ਮੈਂ ਕਿਹਾ ਯਾਰ ਵੀ ਬਹੁਤ ਗਾਣੇ ਕਰ ਲਏ, ਵੀ ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਸਟੈਪ ਲਈਏ, ਮੈਂ ਫਿਲਮਾਂ ਵੀ ਕਰ ਲਈਆਂ ਸੀ ਇੱਥੇ, ਫਿਰ ਮੈਂ ਸੋਚਿਆ ਮੈਂ ਚਲੋ ਬੰਬੇ ਜਾਂਦੇ, ਉੱਥੇ ਜਾਂਦੇ। ਮੈਂ 1 ਮਹੀਨਾ ਰਿਹਾ ਉੱਥੇ, ਆਡੀਸ਼ਨ ਦਿੱਤੇ, ਤੇ ਉਦੋਂ ਬਾਅਦ ਫਿਰ ਚਲੋ ਮੈਨੂੰ ਇੱਥੇ ਆਉਣਾ ਪੈ ਗਿਆ ਦੁਬਾਰਾ, ਕਿਉਂਕਿ 1-2 ਪ੍ਰੋਜੈਕਟ ਸੀ ਇੱਥੇ, ਇੱਥੇ ਉਹ ਪ੍ਰੋਜੈਕਟਾਂ ਲਈ ਮੈਂ, ਮਤਲਬ ਜਦੋਂ ਉੱਥੋਂ ਆਇਆ ਸੀ ਇਹ ਸੋਚ ਕੇ ਨਹੀਂ ਆਇਆ ਸੀ ਵੀ ਮੈਂ ਪੱਕਾ ਪੰਜਾਬ ਜਾਣਾ, ਮੈਨੂੰ ਇੱਥੇ ਉਹ ਕਰਕੇ ਜਾਊਂਗਾ, ਤੇ ਜਦੋਂ ਮੈਂ ਇੱਥੇ ਆ ਗਿਆ, ਇਦੋਂ ਬਾਅਦ ਫਿਰ ਇੱਥੇ ਹੋਰ ਪ੍ਰੋਜੈਕਟ ਹੋ ਗਏ, ਉੱਦਾਂ ਉੱਦਾਂ, ਫਿਰ ਇੱਕ ਉਹ ਹੋ ਜਾਂਦਾ ਵੀ ਚੱਲ ਯਾਰ ਠੀਕ ਹੈ ਇੱਥੇ ਕਰਦੇ। ਠੀਕ ਹੈ, ਅੱਛਾ, ਜਿਹੜਾ ਤੁਸੀਂ 1 ਮਹੀਨਾ ਉੱਥੇ ਰਹੇ ਹੋ, ਤੁਹਾਨੂੰ ਕੀ ਲੱਗਾ ਕਿ ਉਹ ਇੱਥੋਂ ਅਤੇ ਉੱਥੇ ਵਿੱਚ ਡਿਫਰੈਂਸ, ਜੇਕਰ ਮੈਂ ਪੁੱਛਣਾ ਚਾਹਾਂ, ਉਹ 1 ਮਹੀਨਾ ਤੁਸੀਂ ਕੀ ਕਿੱਦਾਂ ਰਹੇ ਹੋ, ਕਿੱਦਾਂ ਸੋਚਿਆ ਤੁਸੀਂ, ਕੀ ਦਿਮਾਗ ਦੇ ਵਿੱਚ ਚੱਲਦਾ ਹੁੰਦਾ ਸੀ? ਮਤਲਬ 1 ਮਹੀਨਾ, ਜਿਹੜਾ ਬੰਬੇ ਬੇਸਿਕਲੀ ਸ਼ਹਿਰ ਹੈ ਨਾ, ਉਹ ਮੈਨੂੰ ਬਹੁਤ ਵਧੀਆ ਲੱਗਦਾ,
ਤੁਹਾਨੂੰ ਉਹਨਾਂ ਨੇ ਪੈਸੇ ਵੀ ਵਧੀਆ ਦੇਣੇ ਹਨਾ ਇੱਥੇ ਇੱਥੇ ਤੁਹਾਡੀਆਂ ਬਹੁਤ ਚੀਜ਼ਾਂ ਨੇ ਪਹਿਲਾਂ ਤੁਸੀਂ ਐਕਟਿੰਗ ਵੀ ਕਰਨੀ ਹੈ ਫਿਰ ਤੁਸੀਂ ਪੈਸੇ ਵੀ ਲੈਣੇ ਨੇ ਪੈਸੇ ਵੀ ਪਹਿਲਾਂ 3000 ਸਟਰਗਲ ਹੁੰਦੇ ਨੇ ਐਜ਼ ਅ ਐਕਟਰ ਉਹਦੇ ਤੁਸੀਂ ਪੈਸੇ ਵੀ ਲੈਣੇ ਨੇ ਤੁਸੀਂ ਐਜ਼ ਅ ਐਕਟਿੰਗ ਵੀ ਕਰਨੀ ਹੈ ਉਦੋਂ ਪਹਿਲਾਂ ਤੁਸੀਂ ਕੰਮ ਲੱਭਣਾ ਵੀ ਹੈ ਉਹ ਚੀਜ਼ਾਂ ਨੇ ਇੱਥੇ ਉੱਥੇ ਇਹ ਵੀ ਚਲੋ ਤੁਹਾਨੂੰ ਤੁਹਾਡਾ ਇਹ ਹੈ ਵੀ ਤੁਸੀਂ ਸਵੇਰੇ ਉੱਠਦੇ ਹੋ ਤੁਹਾਨੂੰ ਇੱਕ ਨਵੀਂ ਉਮੀਦ ਹੁੰਦੀ ਹੈ ਆਡੀਸ਼ਨ ਹੁੰਦੇ ਨੇ ਤੁਸੀਂ ਰੋਜ਼ ਆਡੀਸ਼ਨ ਦੇ ਸਕਦੇ ਹੋ ਤੁਹਾਡੀ ਹਿੰਮਤ ਹੈ ਵੀ ਤੁਸੀਂ ਕਿੰਨੇ ਆਡੀਸ਼ਨ ਦਿੰਦੇ ਹੋ ਅੱਛਾ ਉੱਥੇ ਰੋਜ਼ ਆਡੀਸ਼ਨ ਇਦਾਂ ਦੇ ਸਕਦੇ ਹਾਂ ਉੱਥੇ ਤੁਹਾਡੀ ਹਿੰਮਤ ਹੈ ਵੀ ਤੁਸੀਂ ਕਿੰਨੇ ਆਡੀਸ਼ਨ ਦੇਣੇ ਕਿਉਂਕਿ ਪ੍ਰੋਡਕਸ਼ਨ ਹਾਊਸ ਨੇ ਜਿੱਦਾਂ ਆਪਣੇ ਮਾਰਕੀਟਾਂ ਬਣੀਆਂ ਹੋਈਆਂ ਨੇ ਚੰਡੀਗੜ੍ਹ ਦੇ ਵਿੱਚ ਵੀ ਆਹ ਫਲਾਣੀ ਮਾਰਕੀਟ ਉੱਥੇ ਇੱਕ ਪ੍ਰੋਪਰ 3-4 ਇਦਾਂ ਦੀਆਂ ਮਾਰਕੀਟਾਂ ਨੇ ਜਿੱਥੇ ਸਾਰੇ ਸਟੂਡੀਓਜ਼ ਨੇ ਉੱਥੇ ਆਡੀਸ਼ਨ ਹੁੰਦੇ ਨੇ ਤੁਸੀਂ ਲਾਈਨ ਲੱਗੀ ਹੁੰਦੀ ਹੈ ਤੇ ਤੁਸੀਂ ਜਾਣਾ ਖੜਨਾ ਤੇ 10 ਕੁ ਮਿੰਟ ਖੜਨਾ ਤੇ ਉਹਨਾਂ ਦਾ ਇੱਕ ਬੰਦਾ ਆਉਣਾ ਤੇ ਉਹਨੇ ਦੇਖਣਾ ਸਾਰੀ ਲਾਈਨ 'ਚ ਜਿਹੜੇ ਫਿੱਟ ਨੇ ਉਹਨਾਂ ਨੂੰ ਕਹਿ ਦੇਣਾ ਫਿੱਟ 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 ਜਿਹੜੇ ਨੋਟ ਫਿੱਟ ਨੇ ਉਹਨਾਂ ਨੂੰ ਕਹਿ ਦੇਣਾ ਨੋਟ ਫਿੱਟ ਨੋਟ ਫਿੱਟ ਨੋਟ ਫਿੱਟ ਸਾਈਡ ਤੇ ਹੋਵੋ ਹਾਂ ਕਿਉਂਕਿ ਉਹ ਪਹਿਲਾਂ ਉਹ ਦੇਖਦੇ ਨੇ ਲੁੱਕ ਵੀ ਜਿਹੜੇ ਅਸੀਂ ਆਡੀਸ਼ਨ ਕਰ ਰਹੇ ਹਾਂ ਕਿ ਇਹ ਜਿਹੜੇ ਬੰਦੇ ਖੜੇ ਨੇ ਇਹਨਾਂ 'ਚ ਲੁੱਕ ਕਿਹਨਾਂ ਦੀ ਜ਼ਿਆਦਾ ਜਾਂਦੀ ਹੈ ਜਿਨ੍ਹਾਂ ਦੀ ਲੁੱਕ ਜ਼ਿਆਦਾ ਜਾਂਦੀ ਹੈ ਉਹ ਕਰੈਕਟਰ ਦੇ ਨੇੜੇ ਤੇੜੇ ਉਹ ਉਹਨਾਂ ਦਾ ਆਡੀਸ਼ਨ ਲੈਂਦੇ ਨੇ ਬਾਕੀਆਂ ਨੂੰ ਕਹਿੰਦੇ ਨੇ ਨੋਟ ਫਿੱਟ ਨੋਟ ਫਿੱਟ ਕਈ ਵਾਰ ਤੁਹਾਡਾ ਇਹ ਹੁੰਦਾ ਤੁਹਾਨੂੰ ਉੱਥੇ ਕਈ ਐਕਟਰ ਹੁੰਦੇ ਆ ਨਾ ਅਲੱਗ ਕਹਿੰਦੇ ਯਾਰ ਸਾਨੂੰ ਤਾਂ 2 ਮਹੀਨੇ ਹੋ ਗਏ ਆਡੀਸ਼ਨ ਹੀ ਨਹੀਂ ਲਿਆ ਇਸ ਤਾਂ ਹਰੇਕ ਥਾਂ ਨੋਟ ਫਿੱਟ ਹੁੰਦੇ ਹਨ ਪਰ ਜਦੋਂ ਉਹਨਾਂ ਨੂੰ ਕਿਤੇ ਕੰਮ ਮਿਲਦਾ ਫਿਰ ਵਧੀਆ ਕੰਮ ਮਿਲਦਾ ਵਧੀਆ ਕੰਮ ਕਰਦੇ ਆ ਸੋ ਠੀਕ ਆ ਆਪਣੇ ਆਪ ਹਾਂ ਉੱਥੇ ਇਹ ਹੁੰਦਾ ਵੀ ਯਾਰ ਅੱਜ ਕੁਛ ਨਾ ਕੁਛ ਹੋਊਗਾ ਹੈਨਾ ਸਵੇਰੇ ਉੱਠ ਕੇ ਤੁਹਾਨੂੰ ਇਹ ਹੁੰਦਾ ਵੀ ਕਿਉਂਕਿ ਇੱਥੇ ਇਕੱਲੀਆਂ ਫਿਲਮਾਂ ਨੇ ਉੱਥੇ ਫਿਲਮਾਂ ਵੀ ਨੇ ਸੀਰੀਅਲ ਵੀ ਨੇ ਤੇ ਐਡ ਨੇ ਹਨਾ ਪ੍ਰਿੰਟ ਸ਼ੂਟ ਵੀ ਨੇ ਬਹੁਤ ਚੀਜ਼ਾਂ ਨੇ ਟੈਲੀਵਿਜ਼ਨ ਦੇ ਵਿੱਚ ਵੀ ਹੈ ਨਾ ਤੁਸੀਂ ਟਰਾਈ ਕੀਤਾ ਹੈ ਹਾਂਜੀ ਹਾਂਜੀ ਮੈਂ ਇੱਕ ਸੀਰੀਅਲ ਕੀਤਾ ਸੀ ਡੀਡੀ ਨੈਸ਼ਨਲ ਦਾ ਡੀਡੀ ਮੇਨ ਸੀਗਾ ਤੁਹਾਡਾ ਸ਼ਾਇਦ ਮੇਰਾ ਨੈਗੇਟਿਵ ਕੈਰੈਕਟਰ ਸੀ ਉਹਦੇ ਮੈਂ 7-8 ਐਪੀਸੋਡ ਕੀਤੇ ਸੀ ਹਾਂ ਪਲਟਨ ਸੀਰੀਅਲ ਸੀ ਉਹ ਉੱਥੋਂ ਵੀ ਸਿੱਖਣ ਨੂੰ ਕੁਝ ਨਾ ਕੁਝ ਡੇਲੀ ਸੋਪ ਹੈ ਨਾ ਡੇਲੀ ਸੋਪ ਸੀ ਉਹਦਾ ਇੱਕ ਵੱਖਰੀ ਹੁੰਦਾ ਉਹ ਡੇਲੀ ਸੋਪ ਵਾਲਾ ਕੰਮ ਹੈ ਤੁਹਾਡਾ ਵੱਖਰੀ ਹੈ ਵੀ ਤੁਸੀਂ ਸਾਡਾ ਇੱਕ ਤਾਂ ਜੁਲਾਈ ਅਗਸਤ ਦਾ ਮਹੀਨਾ ਸੀ ਸਾਡਾ ਸ਼ੂਟ ਸ਼ਿਮਲੇ ਸੀ ਅੱਛਾ ਹਨਾ ਉਹ ਵੈਸੇ ਵਧੀਆ ਹੁੰਦਾ ਇੱਥੇ ਗਰਮੀ ਉੱਥੇ ਸ਼ੂਟ ਹਨਾ ਤੇ ਉੱਥੇ ਧੁੰਦ ਪਿਆ ਕਰੇ ਸ਼ਿਮਲੇ ਨਾ ਸਾਡਾ ਉਹ ਇੱਕ ਵੱਖਰਾ ਐਕਸਪੀਰੀਅੰਸ ਇੱਕ ਵੱਖਰਾ ਐਕਸਪੀਰੀਅੰਸ ਜੀ ਜਿਵੇਂ ਤੁਸੀਂ ਬਹੁਤ ਸਾਰੀਆਂ ਮੂਵੀਜ਼ ਕੀਤੀਆਂ ਗੋਲਡ ਦੀ ਗੱਲ ਕਰੀਏ ਹੈ ਨਾ ਰੁਪਿੰਦਰ ਗਾਂਧੀ 2 ਹੋ ਗਿਆ ਜਾਂ ਫਿਰ ਅਰਦਾਸ ਦੀ ਗੱਲ ਕਰੀਏ ਵਾਰਨਿੰਗ ਦੀ ਗੱਲ ਕਰੀਏ ਸੋ ਹੁਣ ਨਾ ਮੈਂ ਤੁਹਾਨੂੰ ਇੱਕ ਸਿਚੁਏਸ਼ਨ ਦੱਸਾਂਗੀ ਜਸਟ ਬੋਲਾਂਗੀ ਤੁਹਾਨੂੰ ਕਿਹੜਾ ਡਾਇਲੌਗ ਯਾਦ ਆਉਂਦਾ ਚਾਹੇ ਆਪਣਾ ਹੋਵੇ ਚਾਹੇ ਕਿਸੇ ਹੋਰ ਦਾ ਹੋਵੇ ਤੁਸੀਂ ਉਸੇ ਫਲੋ ਦੇ ਵਿੱਚ ਬੋਲਣਾ ਓਕੇ ਠੀਕ ਹੈ ਟਰਾਈ ਕਰਿਓ ਜਿਵੇਂ ਜਿਹੜਾ ਵੀ ਤੁਹਾਡੇ ਮਾਈਂਡ ਦੇ ਵਿੱਚ ਆਉਂਦਾ ਅਗਰ ਤੁਸੀਂ ਕੋਲੋ ਬਣਾ ਵੀ ਸਕਦੇ ਹੋ ਤੁਹਾਡੇ ਤੇ ਆ ਠੀਕ ਹੈ ਜੀ ਜਿਵੇਂ ਤੁਸੀਂ ਕਾਮੇਡੀ ਮੂਵੀ ਵੀ ਕੀਤੀ ਹੋਈ ਆ ਸਭ ਤੋਂ ਪਹਿਲਾਂ ਕਾਮੇਡੀ ਅਗਰ ਤੁਸੀਂ ਕੋਈ ਕਿਰਦਾਰ ਨਿਭਾਉਣਾ ਹੋਗਾ ਤਾਂ ਡਾਇਲੌਗ ਕਿਹੜਾ ਤੁਹਾਨੂੰ ਯਾਦ ਆਉਂਦਾ ਹੈ ਮੈਂ ਤੁਹਾਨੂੰ ਡਾਇਲੌਗ ਬੋਲਦਾ ਫਿਰ ਤੁਸੀਂ ਮੈਨੂੰ ਉਹਦਾ ਡਾਇਲੌਗ ਦਾ ਮਤਲਬ ਦੱਸ ਦਿਓ ਅੱਛਾ ਮੈਂ ਮਤਲਬ ਦੱਸਾਂ ਹਾਂ ਮੈਂ ਮੇਰੀ ਐਕਟਿੰਗ ਸੁਧਰੂਗੀ ਮੈਂ ਟਰਾਈ ਕਰਦੀ ਹਾਂ ਨਹੀਂ ਤੁਸੀਂ ਉਹਦਾ ਮਤਲਬ ਦੱਸਿਓ ਮੈਂ ਤੁਹਾਨੂੰ ਡਾਇਲੌਗ ਬੋਲਦਾ ਅੱਛਾ ਇਹ ਇੰਟਰਵਿਊ ਵੀ ਨਹੀਂ ਕਰ ਰਹੇ ਚਲੋ ਠੀਕ ਹੈ ਟਰਾਈ ਹਾਂਜੀ ਟਰਾਈ ਕਰਦੇ ਇਸ ਦੋਜ਼ੀ ਦੇ ਬਸੇ ਅਜੇ ਬੱਦੀ ਤੋਂ ਇਹ ਕਿ ਜਨ ਹਿੰਦੀ ਵੇ ਦੀਗਰ ਦਹਿਲੀ ਤੁਸੀਂ ਇਹਦਾ ਮਤਲਬ ਨਹੀਂ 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 ਇਹ ਗੱਲ ਬਹੁਤ ਗਲਤ ਹੈ ਨਹੀਂ ਕਾਮੇਡੀ ਦੀ ਗੱਲ ਹੈ ਨਹੀਂ ਤੁਸੀਂ ਮੈਂ ਕਾਮੇਡੀ ਨਹੀਂ ਮੈਂ ਤੁਹਾਨੂੰ ਕਿਹਾ ਇਹਦਾ ਮਤਲਬ ਦੱਸ ਮੈਨੂੰ ਤਾਂ ਮੈਨੂੰ ਦੇਖੋ 3 ਭਾਸ਼ਾਵਾਂ ਆਉਂਦੀਆਂ ਇੰਗਲਿਸ਼ ਉਹ ਮਾੜੀ ਮਾੜੀ ਆਉਂਦੀ ਆ ਪੰਜਾਬੀ ਹਿੰਦੀ ਆਉਂਦੀ ਆ ਇਹਨਾਂ 'ਚ ਜੋ ਮਰਜ਼ੀ ਪੁੱਛ ਲਓ ਇਹਨਾਂ 'ਚ ਮੈਂ ਤੁਹਾਨੂੰ ਜਵਾਬ ਦੇ ਦਾਂਗੀ ਆਉਂਦੀ ਮੈਨੂੰ ਵੀ ਇੰਨੀ ਕੀ ਹੈ ਭਾਸ਼ਾ ਹੀ ਨਹੀਂ ਸਮਝ ਆਉਂਦੀ ਆਉਂਦਾ ਮੈਨੂੰ ਵੀ ਇੰਨੀ ਕੀ ਹੈ ਇਹ ਅਸਲ ਵਿੱਚ ਮਸਤਾਨੇ ਫਿਲਮ ਕੀਤੀ ਸੀ ਨਾ ਉਹਦੇ ਵਿੱਚ ਜਿਹੜੇ ਡਾਇਲੌਗ ਸੀ ਫਾਰਸੀ ਦੇ ਵਿੱਚ ਸੀ ਹਾਂ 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 ਤੇ ਆਉਂਦਾ ਮੈਨੂੰ ਵੀ ਇੰਨੀ ਕੀ ਹੈ ਬਾਹਲਾ ਜ਼ਿਆਦਾ ਨਹੀਂ ਆਉਂਦਾ ਅੱਛਾ ਇਹਦਾ ਮਤਲਬ ਦੱਸੋ ਹਾਂ ਇਹਦਾ ਮਤਲਬ ਸੀ ਕਹਿੰਦਾ ਹਿੰਦੁਸਤਾਨ 'ਚ ਦੋ ਹੀ ਚੀਜ਼ਾਂ ਦੇਖਣ ਵਾਲੀਆਂ ਨੇ ਇੱਕ ਦਿੱਲੀ ਤੇ ਇੱਕ ਹਿੰਦੁਸਤਾਨੀ ਔਰਤ ਇਹ ਮਤਲਬ ਤੁਸੀਂ ਦੇਖੀ ਮਸਤਾਨੇ ਮੈਂ ਅੱਧੀ ਦੇਖੀ ਹੈ ਹਾਂਜੀ ਇਹ ਉਸ ਟਾਈਮ ਦੀ ਫਿਲਮ ਹੈ 1500 ਈਸਵੀ ਜਦੋਂ ਨਾਦਰ ਸ਼ਾਹ ਟਾਈਮ ਜਦੋਂ ਉਹ ਇੱਥੇ ਲੁੱਟਦਾ ਸੀ ਤੇ ਉਹ ਇੱਧਰ ਆਏ ਸੀ ਤੇ ਲੁੱਟ ਕੇ ਸੁੱਟ ਕੇ ਲੈ ਜਾਂਦੇ ਸੀ ਉਹ ਉਸ ਟਾਈਮ ਦਾ ਉਹ ਇੱਕ ਕੈਰੈਕਟਰ ਸੀ ਠੀਕ ਹੈ ਜੀ ਹੁਣ ਜਦੋਂ ਕਿਸੇ ਨੂੰ ਤੁਸੀਂ ਡਰਾਉਣਾ ਹੋਵੇ ਕਹਿਣਾ ਹੋਵੇ ਅੱਗੇ ਤੋਂ ਜੇ ਤੁਸੀਂ ਇਹ ਕੰਮ ਕੀਤਾ ਨਾ ਜਾਂ ਫਿਰ ਕੁੜੀਆਂ ਨੂੰ ਛੇੜਿਆ ਜਾਂ ਫਿਰ ਮੋੜ ਤੇ ਖੜਿਆ ਤਾਂ ਫਿਰ ਦੇਖ ਲਈ ਸੋ ਅਗਰ ਇਦਾਂ ਦਾ ਗਰਜ ਕੱਢਣਾ ਹੋਵੇ ਉਹ ਸਿਚੁਏਸ਼ਨ ਉਦਾਂ ਦਾ ਡਾਇਲੌਗ ਅੱਗੇ ਤੋਂ ਜੇ ਮੈਨੂੰ ਕੋਈ ਡਾਇਲੌਗ ਦਿੱਤਾ ਨਾ ਪਹਿਲੀ ਗੱਲ ਤਾਂ ਦਿਓ ਨਾ ਜੇ ਤੁਸੀਂ ਕੁਛ ਦਿੰਦੇ ਹੋ ਪੁੱਛਦੇ ਹੋ ਵੀ ਆਹ ਡਾਇਲੌਗ ਬੋਲ ਕੇ ਦਿਖਾ ਤੁਹਾਨੂੰ ਉਹਦਾ ਮਤਲਬ ਪਤਾ ਹੋਣਾ ਚਾਹੀਦਾ ਪਹਿਲਾਂ ਤੁਸੀਂ ਆਪ ਸਿੱਖ ਕੇ ਆਓ ਡਾਇਲੌਗ ਠੀਕ ਹੈ ਫਿਰ ਤੁਸੀਂ ਉਹਦੇ ਮਤਲਬ 1-2 ਲੈਂਗੁਏਜਾਂ ਸਿੱਖ ਕੇ ਆਓ ਇੱਦਾਂ ਥੋੜ੍ਹਾ ਤੁਸੀਂ ਇੰਟਰਵਿਊ ਲੈਣ ਬਹਿ ਜਾਓਗੇ ਪਹਿਲਾਂ ਤੁਸੀਂ ਕਹਿੰਦੇ ਵੀ ਡਾਇਲੌਗ ਬੋਲ ਕੇ ਦਿਖਾ ਫਿਰ ਤੁਹਾਨੂੰ ਆਪਦਾ ਮਤਲਬ ਨਹੀਂ ਪਤਾ ਹੁੰਦਾ ਹਾਏ ਰੱਬਾ ਮੈਨੂੰ ਤਾਂ ਡਰਾਇਆ ਦੀ ਨਹੀਂ ਡਰਾਇਆ ਨਹੀਂ ਅੱਛਾ ਇੱਦਾਂ ਵੀ ਹੋ ਜਾਂਦਾ ਠੀਕ ਹੈ ਅੱਛਾ ਮੈਨੂੰ ਨਾ ਮੈਨੂੰ ਪਤਾ ਕੀ ਲੱਗਿਆ ਸੀ ਜਿਹੜਾ ਤੁਸੀਂ ਉਹ ਰੋਲ ਨਹੀਂ ਕੀਤਾ ਸੀ ਜਿਵੇਂ ਤੁਸੀਂ ਧੋਤੀ ਪਾਈ ਸੀ ਮੈਨੂੰ ਲੱਗਿਆ ਸੀ ਉਹ ਤੁਹਾਡਾ ਕੋਈ ਕਰੈਕਟਰ ਹੋਣਾ ਦੈਟਸ ਵਾਈ ਕਿਸੇ ਮੂਵੀ ਦੇ ਵਿੱਚ ਕਿਉਂਕਿ ਉਦਾਂ ਹੁੰਦਾ ਨਾ ਜਿਵੇਂ ਪੰਡਿਤ ਨਹੀਂ ਬਣੇ ਹੁੰਦੇ ਉਵੇਂ ਬਣੇ ਹੋਏ ਸੀ ਤੁਸੀਂ ਕਾਈਂਡ ਆਫ ਉਹ ਵੀ ਕੀਤਾ ਹੋਇਆ ਸੀਗਾ ਵਾਲ ਵੀ ਕੱਟੇ ਹੋਏ ਸੀ ਉਹਦੇ ਵਿੱਚ ਮੇਰੇ ਧਿਆਨ 'ਚ ਨਹੀਂ
ਫਿਲਮ ਦੇ ਵਿੱਚ ਨਹੀਂ ਹੋਣਾ ਇਹ ਕਿਸੇ ਗਾਣੇ ਦੇ ਵਿੱਚ ਹੋਏਗਾ ਅੱਛਾ ਤੁਸੀਂ ਮੈਨੂੰ ਡਰਾਤਾ ਪਤਾ ਇਹ ਇਹ ਸੱਚੀ ਡਰਾਉਣਾ ਮੈਂ ਤੁਹਾਨੂੰ ਮਤਲਬ ਬੜਾ ਸੌਫਟ ਜਿਹੇ ਤਰੀਕੇ ਨਾਲ ਉਹ ਕੀਤਾ ਮੈਂ ਤੁਸੀਂ ਉਮੀਦ ਲਾ ਰਹੇ ਸੀ ਵੀ ਐ ਹੋਊਗਾ ਵੀ ਮੈਂ ਤਾਂ ਉਹ ਮਤਲਬ ਕਿ ਐਦਾਂ ਜਿਵੇਂ ਮੈਂ ਤੁਹਾਨੂੰ ਬੋਲ ਕੇ ਦੱਸਿਆ ਵੀ ਨਹੀਂ ਐਦਾਂ ਹੋਏਗਾ ਕਾਈਂਡ ਆਫ ਉਹ ਚੀਜ਼ਾਂ ਹਾਂ ਵੀ ਅੱਜ ਕੱਲ ਤੁਰਾ ਉਵੇਂ ਜੇ ਚੱਲਦਾ ਹੁਣ ਉਹ ਪਹਿਲਾਂ ਹੁੰਦਾ ਸੀ ਵੀ ਦੌਰ ਵੀ ਹਾਂ ਵੀ ਹੁੰਦਾ ਸੀ ਨਾ ਵੀ ਜੇ ਮੇਰਾ ਉਹ ਕਰਨਾ ਤਾਂ ਮੈਨੂੰ ਉਹ ਕਰਕੇ ਦੱਸੋ ਹਾਂ ਕਾਈਂਡ ਆਫ ਉਂਗਲ ਦੇ ਨਾਲ ਹਾਂ ਵੀ ਉਵੇਂ ਮੂੰਹ ਚੱਕ ਕੇ ਆ ਜਾਂਦੇ ਹੋ ਇਹ ਗੱਲ ਥੋੜੋ ਬਣੀ ਕੋਈ ਅੱਗੇ ਉਹ ਐ ਜੈਸਚਰ ਵੱਡੇ ਵੱਡਾ ਹੁਣ ਥੋੜਾ ਜਿਹਾ ਡਰਾਇਆ ਡਰਾਇਆ ਵੈਸੇ ਕਦੇ ਤੁਸੀਂ ਰੀਅਲ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਮੇਰੇ ਯਾਦ ਨਹੀਂ ਹੈਗਾ मैं ना एक पढ़िया सीगा कि थंबनेल तुहाडी इंटरव्यू दा सीगा पता नहीं किदा बायोग्राफी दा सीगा लिखिया सी नैगेटिव रोल प्ले करन वाले बंदे दी जानदे आपां लाइफ पॉजिटिव किवें लंघदी आ है ना उहदे विच तुहाडा सीगा बट उहदे विच कुछ नहीं सीगा उन्होंने कुछ नहीं दस्या होया सीगा एवें थंबनेल दित्ता होया सीगा तुसीं किहड़ा थंबनेल लाओगे मैं हां तुसीं यूट्यूब ते तां नहीं पाणा यूट्यूब ते पावांगे थंबनेल पता किहड़ा लैणा मैं इहनां नूं दस रही सीगी कि इहनां दी एक फोटो देख रही सी तो उहदे विच ना एवें एवें खड़िया है इन्हां दी फोटो देख के डर लगता है भी ये ना बहुत अग्रैसिव होने आ बट रियली तुहाडा पॉजिटिव नेचर देख के या किदा तुसीं रहिंदे हो बहुत अच्छे तरीके दे नाल सो चंगा लगा कई बार असीं ना जिवें जज करन दी गल आंदी असीं कर लैने कि यह बंदा इदां ना सो नैगेटिव ही मतलब कि उदां ही होना थोड़ा जिहा अग्रैसिव जिहा बट बहुत पॉजिटिव हो एंड बहुत चंगा लग्या तुहाडे नाल गल्लां करके थैंक यू सो मच अगे तो इदां डराउणा नहीं है किसी नूं तुसीं अगे तो सवाल भी ना पुछे इदां दा ਫਿਰ ਮੈਂ ਤਾਂ ਤੁਹਾਨੂੰ ਕਿਹਾ ਸੀ ਮੈਂ ਡਾਇਲੌਗ ਬੋਲਦੀ ਹਾਂ ਤੁਸੀਂ ਕਿਹਾ ਨਹੀਂ ਮੈਂ ਮੂਵੀਸ ਨਹੀਂ ਦੇਖਦਾ ਨਹੀਂ ਮੈਂ ਡਰਾਇਆ ਨਹੀਂ ਹੈਗਾ ਮੈਂ ਡਾਇਲੌਗ ਹੀ ਬੋਲਿਆ ਨਹੀਂ ਜੀ ਥੈਂਕ ਯੂ ਸੋ ਮਚ ਚੰਗਾ ਲੱਗਾ ਇਹੀ ਐਕਟਿੰਗ ਹੁੰਦੀ ਹੈ ਸ਼ਾਇਦ ਨਾਰਮਲ ਗੱਲ ਦੇ ਵਿੱਚ ਐਕਟਿੰਗ ਕਰ ਜਾਣਾ ਹੈ ਨਾ ਜ਼ਿਆਦਾ ਤਾਂ ਨਹੀਂ ਹੁੰਦਾ ਕਿ ਡਾਇਲੌਗ ਬੋਲ ਕੇ ਹੀ ਕੁਝ ਕਹਿਣਾ ਹੈ ਨਾ ਥੈਂਕ ਯੂ ਸੋ ਮਚ ਜੀ ਥੈਂਕ ਯੂ ਜੀ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਮੈਂ ਤਾਂ ਕੁਝ ਨਹੀਂ ਕਹਿ ਸਕਦਾ ਵੀ ਦਰਸ਼ਕ ਤੁਹਾਡੇ ਪਹਿਲੇ ਜਿਹੜੇ ਤੁਹਾਡੇ ਦਰਸ਼ਕ ਨੇ ਮੇਰੇ ਖਿਆਲ ਚ ਪਹਿਲੇ ਵਧੀਆ ਹੋਣਗੇ ਨਹੀਂ ਪਹਿਲੇ ਵਧੀਆ ਐਸ ਵੈਲ ਉਹਨਾਂ ਨੂੰ ਡੈਫੀਨਿਟਲੀ ਤੁਹਾਡੇ ਨਾਲ ਮਿਲ ਕੇ ਬਹੁਤ ਚੰਗਾ ਲੱਗਾ ਹੋਣਾ ਕਿਉਂਕਿ ਪੋਜ਼ਿਟਿਵ ਨੇਚਰ ਵਾਲੇ ਬੰਦੇ ਸਾਰਿਆਂ ਨੂੰ ਪਸੰਦ ਹੈ ਹਾਂਜੀ ਹੈ ਨਾ ਜੀ ਤੇ ਮੈਂ ਤਾਂ ਇਹ ਕਹੂੰਗਾ ਵੀ ਚੰਗਾ ਕੰਮ ਕਰੋ ਚੰਗੀਆਂ ਫਿਲਮਾਂ ਦੇਖੋ ਤੇ ਆਪਦੇ ਆਪ ਨੂੰ ਜਿੰਨਾ ਹੋ ਸਕੇ ਵੀ ਪੋਜ਼ਿਟਿਵ ਰੱਖੋ ਜੀ ਜਿਹੜਾ ਸਾਰਿਆਂ ਨੂੰ ਔਖਾ ਹੈ ਬਟ ਸੌਖਾ ਬਣਾ ਸਕਦੇ ਆ ਥੈਂਕ ਯੂ ਸੋ ਮਚ ਥੈਂਕ ਯੂ ਜੀ ਥੈਂਕ ਯੂ ਉਮੀਦ ਕਰਦੀ ਆ ਜੀ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣੀਆਂ ਇੱਕ ਮੇਰੇ ਵਾਲ ਬਾਰ-ਬਾਰ ਖਰਾਬ ਹੁੰਦੇ ਰਹਿੰਦੇ ਕੀ ਕਰੀਏ ਸੋ ਅਮਨ ਕੌਤੀ ਜੀ ਉਹਨਾਂ ਨੇ ਬਹੁਤ ਪਿਆਰੀਆਂ ਗੱਲਾਂ ਕੀਤੀਆਂ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਉਹਨਾਂ ਨੇ ਆਪਣਾ ਸਟਰਗਲ ਦੱਸਿਆ ਜਾਂ ਬਹੁਤ ਸਾਰਾ ਕੰਮ ਉਹ ਕਰ ਚੁੱਕੇ ਨੇ ਉਮੀਦ ਕਰਦੀ ਆ ਜੀ ਛੋਟੀ ਜਿਹੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਣੀ ਹੈ ਅਗਲੀ ਵਾਰ ਫਿਰ ਮਿਲਾਂਗੇ ਨਵੀਆਂ ਗੱਲਾਂ ਦੇ ਨਾਲ ਤਦ ਤੱਕ ਲਈ ਜੁੜੇ ਰਹੋ ਜਸ ਪੰਜਾਬੀ ਦੇ ਨਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ